हेलो हेलो शर्पी मैम, शेयर स्क्रीन क्लिक। शेयर हो तो इसकी कितनी है? शेयर होगी खुलिया कोई वो ही खोलो दोबारा। शेयर स्क्रीन इतने जाने इतने इतने शेयर आ गई हूँ। नई ऑप्शन नहीं पर ये सारा मिनिमाइज करियो। वीडियो स्टार्ट कर दो पहला। शिल्पी मैम, हाँ जी जेडे सर, जेडे तुझे ना शेयर करनी है स्क्रीन, पहले उन्हें खोल लो। खोली सर, स्क्रीन हो रही है तो शो सर मेरी। मेरे को स्क्रीन थोड़ी शेयर हो रही है, पर वो जिन मटेरियल नहीं शो हो रहा जो तुझे शो करना ना, ओके सर, पीपीटी वो नहीं मैं शो। हाँ कर रही हूँ। जी, कर स्लाइड शो, स्लाइड शो। नाउ चेक सर। ने मेरे को फिर अभी फिलहाल जूम का कल आ रहा है, जूम बस ओके, मैं फर्स्ट स्लाइड शुरू करती। मेरे को फिर नहीं आ रही है। ठीक है मैम, हूँ आ गई है जी। ओके सर, एक मिनट। उनका रिक्रूटिंग स्टॉप नहीं करना, स्टॉप नहीं करना। बस बस ठीक है, नीचे ठीक है। नीचे पड़ा जाओगे फिर आप भी नहीं ठीक सी। सर। आप भी कर दिए नू। हाँ जी सर, स्टार्ट करा। एक मिनट वेट कर लो मैडम, मतलब ओके थोड़ा ओके डिस्टर्ब ओके ओके हो सर। गया, डिस्टर्ब हो गया। हाँ जी मैम, स्टार्ट कर लो तो प्लीज। ओके सर,
नमस्कार, मैं शिल्पी रानी, क्राफ्ट इंस्ट्रक्टर, गवर्नमेंट आईटीआई वुमेन कोटकपूरा, पंजाब तो। आज मैं अपने थोड़े सामने टिपिकल एम्ब्रॉयडरी दे तीन टॉपिक्स लेके पेश हुई हूँ। जो टॉपिक मेरे है वो है कटवर्क, स्विस वर्क एंड शेडो वर्क। ये तीन टॉपिक आप गल करांगे। सब तो पहला गल करांगे कटवर्क। हाँ जी, कटवर्क सब तो पहला तो मैं दसना चाहूंगी जी कटवर्क है इनका जन्मदाता इटली है। इटली विच इनका जन्म होया ते एनु इटली दे विच पेंटो टेगलियाटो नाम दे नाल जाने जाता है। इटली विच एनु पेंटो टेगलियाटो दे नाम नाल जाने जाता है। कटवर्क, कटवर्क दे नाम तो ही पता लगता है कटवर्क की है कट्टिया होया काम। जेड़ा आपा कपड़े नु कट के बनाने हैं वो वर्क नु की है कटवर्क कहा जाता है। ये जेड़ा कटवर्क है ये सुई की तकनीक है। किंदी तकनीक है? सुई की तकनीक है जिन्हें विच की करते हैं टेक्सटाइल का हिस्सा। टेक्सटाइल कोई भी लै सकते हैं कपड़ा, आप सुती लिनन कोई भी लै सकते हैं। उन्हें विच आप जो सुई की मदद नाल जेड़ा कट्टिया होया पार्ट है उन्हें मजबूत करते हैं कढ़ाई नू। ठीक है, वह की है ये सुई की तकनीक है। इन्हें विच आप की करते हैं होल नू मजबूत करते हैं कादे नाल सुई नाल। सुई केड़ी टेक्नीक है? सुई की तकनीक है। इन्दे विच की है बटन होल टांके का प्रयोग किया जाता है। सारा जरा कटवर्क है बटन होल टांके नाल बनाया जाता है। कटवर्क नू बनाने लई सब तो पहला आप चेन स्टिच का पहला स्टेप है जरा पहला टांका आप केड़ा प्रयोग करना है चेन स्टिच। देखो कटवर्क जो आप बनाते हैं ना सब तो पहला तो आप चेन स्टिच नाल उसकी आउटलाइनिंग करते हैं उस तो बाद आप बटन होल की वरतों करते हैं। सो कटवर्क का जरा मेन पहला स्टिच है वह केड़ा चेन स्टिच है बटन होल टांके। कटवर्क है जो हाथ से मशीन दोनों किया जाता है। आ देखो कटवर्क है, ये सारे कटवर्क टाइप कटवर्क पिक्चर्स ने शो हो रहे हैं कटवर्क। हुण कटवर्क लई आपां कपड़े धागे ते सुई की चोन किवें करनी है। कटवर्क लई सब तो पहला तो मैं दसना चाहवांगी कटवर्क दे लई पर्ल थ्रेड का प्रयोग किया जाता है। हुण तुसी कहोगे पर्ल थ्रेड हुंदे केड़े है? पर्ल थ्रेड जिहड़े आपां रूटीन च यूज करदे आ अपने एंकर कढ़ाई करन लई, एंकर दीआं कुछियां, एंकर दे गोले, ये जिहड़े एंकर दे थ्रेड है इन्हां नूं पर्ल थ्रेड दे नां नाल भी जाणिया जांदा है। ये हैगे पर्ल थ्रेड। क्वेश्चन भी तुहानूं आ सकदा है कटवर्क लई केड़ा केड़ा धागा प्रयोग किया जाता है, तां उहदा आंसर की आएगा पर्ल थ्रेड। पर्ल थ्रेड की है एंकर दीआं गुच्छियां, एंकर दे गोले। हुण नेक्स्ट है कटवर्क बनाउण लई आपां नूं कपड़ा किहो जिहा चाहीदा है। कटवर्क बनाउण लई आपां चूज करांगे क्लोजली वूवन कॉटन। क्लोजली वूवन कॉटन की है जिहड़े कपड़े का ताना बाना नाल नाल बुनिया हुंदा, बरीक बुनिया हुंदा, उहनूं कहिंदे आ क्लोजली वूवन कॉटन। इस फैब्रिक दा आपां प्रयोग करना है। कटवर्क लई जिहड़ी सुई है जिहड़ी अपनी नीडल यूज करनी है वह आपां ओवल नीडल का प्रयोग करना है। हुण ओवल नीडल केड़ी हुंदी है? ओवल का मतलब हुंदा है जिहड़ी अगों अंडाकार हुंदी है। मैं पिक्चर शो की हुई है, सबने देखी हुई है, आपां एम्ब्रॉयडरी क्लास दे विच इहदी आम ही यूज करते हैं। ये ओवल नीडल का प्रयोग करना आपां कटवर्क लई। हाँ जी, कटवर्क कढ़ाई विच आपां डिफरेंट डिफरेंट टाइप के टांके वरते जाते हैं। हाथ के लिए अलग टांके यूज होंगे, मशीन वर्क कटवर्क लई अलग टांके यूज होंगे। हाथ के कटवर्क लई आपां जिहड़े टांके यूज करने हैं वह है चेन टांका, बटन होल टांका, साटन टांका, डंडी टांका, काउचिंग टांका, बैक टांका, बैक स्टिच। मशीन के कटवर्क विच जिहड़े टांके वरते जाते हैं वह है रनिंग टांका, कॉर्डेड स्टिच, साटन टांका, जिग जैग टांका। ये अलग अलग टांके जिहड़े कटवर्क विच बना कटवर्क बनाउण लई आपां वरतदे आ, हाथ विच अलग ते मशीन विच अलग। हुण आपां गल करांगे कटवर्क दीआं किस्मां बारे। कटवर्क दीआं किस्मां किन्नी तरह दीआं हुंदीआं ने? ठीक है, आ नीचे मैं कुछ किस्मां दित्तियां होईआं कटवर्क दीआं किस्मां। पहली हैगी सधारण कटवर्क, रेनेसेंस कटवर्क, ओपन कटवर्क, रीचलू कटवर्क, आईलेट कटवर्क, हार्ड एंगर कटवर्क। ये सारिया जड़िया कटवर्क दिया किस्म है। इन्हों बनाउण दा मैथड भी अलग अलग है। हुण आपां वन बाय वन सारिया किस्मां नूं किवें बनाया जांदा है ते ये केड़े कपड़े इन्दे नाल बन सकदी है उस बारे आपां गल करांगे। सब तो पहला आपां गल करदे हां साधारण कटवर्क। हाँ जी, साधारण कटवर्क सिंपल कटवर्क जिहड़ा आपां किवें बनाउणा है इहदे लई सब तो पहला आपां डिजाइन ट्रेस कर लिया। सपोज आपां डिजाइन ट्रेस कर लिया उनके उपर जरा हाईलाइट डिजाइन करना है कादे नाल करना है? रनिंग स्टिच नाल।
रनिंग स्टिच करने तो बाद आप आउंदे ते बटन होल टांका लगाउन दा समय आ जांदा, बटन होल करन दा टाइम आ जांदा। बटन होल इहदे च जदों बनाउणा आपां सिर्फ एक चीज दा ध्यान रखना है, बटन होल उस साइड ते बटन होल दा मूंह रखना है जिथों आपां कट करना है, कपड़ा कट करना है। उहदे नाल की है धागे तुहाडे निकलणगे नहीं, क्योंकि उत्थे गंढ आ जांदी है ना बटन होल दे उपर। बटन होल का जो तार वाला किनारा है उस पास करना है जिथो आप कट वर्क कटिया जाए, ठीक है। हुण एक काम होर तुसी करना है कट वर्क, सिंपल कट वर्क बनाने लई, वो की करना है जो आप कट वर्क कर रहे हैं कई बार अपनी फेस है जी मिटनी शुरू हो जाती है, लाइट होनी शुरू हो जाती है, उस अलोप हो रही ट्रेस नोबारा देखने लिए आप कई बार कंफ्यूज होने कट पाना कितने है, ਤਾਂ ਉੱਥੇ ਆਪਾਂ ਕ੍ਰੋਸ ਲਗਾਉਂਦੇ ਜਾਣਾ, ਕ੍ਰੋਸ ਦਾ ਸਾਈਨ ਡਿਜ਼ਾਈਨ ਦੇ ਵਿੱਚ ਲਗਾਉਂਦੇ ਜਾਣਾ, ਕ੍ਰੋਸ ਦਾ ਮਾਰਕ ਲਗਾਉਂਦੇ ਜਾਣਾ, ਤਾਂ ਕਿ ਆਪਾਂ ਨੂੰ ਪਤਾ ਲੱਗੇ, ਤਿਆਰ ਹੋਣ ਤੋਂ ਬਾਅਦ ਪਤਾ ਲੱਗ ਜਾਏ ਕਿ ਕੱਟ ਵਰਕ ਆਪਾਂ ਕੱਟਣਾ ਕਿੱਥੇ। ਆ ਮੈਂ ਪਿਕਚਰ ਸ਼ੋਅ ਕੀਤੀ ਹੈ, ਪਹਿਲੀ ਪਿਕਚਰ 'ਚ ਦੇਖੋ ਕਲੀਅਰਲੀ ਪਤਾ ਲੱਗ ਰਿਹਾ ਤੁਹਾਨੂੰ ਕਿ ਡਿਜ਼ਾਈਨ ਦੇ ਉੱਤੇ ਮੈਂ ਰਨਿੰਗ ਸਟਿਚ ਨਾਲ ਕੀ ਕੀਤਾ ਹੈ, ਸਾਰਾ ਡਿਜ਼ਾਈਨ ਨੂੰ ਹਾਈਲਾਈਟ ਕੀਤਾ ਹੈ। ਉਸ ਤੋਂ ਬਾਅਦ ਬਟਨ ਹੋਲ ਟਾਂਕੇ ਨਾਲ ਪੂਰਾ ਇਹਨੂੰ ਤਿਆਰ ਕਰ ਲਿਆ, ਫਿਰ ਜਿਹੜੀਆਂ ਵਿੱਚ ਦਸਾਂ ਬਣਾਈਆਂ ਰਜੀਆ ਜਿਹੜੀ ਸੈਂਟਰ ਵਿੱਚ ਡਸਾਂ ਬਣਾਈਆਂ ਇੱਕ ਤੋਂ ਇੱਕ ਤੱਕ ਜਿੱਥੇ ਕਟਿੰਗ ਕੀਤੀ ਹੈ, ਇਹਨੂੰ ਬ੍ਰਿਜ ਵੀ ਕਹਿੰਦੇ ਹੈ, ਡਸਾਂ ਵੀ ਕਹਿੰਦੇ ਹੈ ਤੇ ਬਾਰ ਵੀ ਕਹਿੰਦੇ ਹੈ, ਬਾਰ, ਠੀਕ ਹੈ। ਇਹ ਤਿੰਨ ਚੀਜ਼ਾਂ ਦੇ ਨਾਮ ਨਾਲ ਜਾਣਿਆ ਜਾਂਦਾ ਇਹਨੂੰ, ਡਸਾਂ, ਬਾਰ ਤੇ ਬ੍ਰਿਜ। ਇਹ ਫਿਰ ਮੈਂ ਕੀਤਾ ਡਿਜ਼ਾਇਨ ਤਿਆਰ ਹੋਣ ਤੋਂ ਬਾਅਦ ਕੱਟ ਪਾ ਦਿੱਤੀ। ਦੇਖੋ ਕਟਿੰਗ ਕਰਨ ਤੋਂ ਬਾਅਦ, ਕਟਰ ਨਾਲ ਤੁਸੀਂ ਕੱਟ ਕਰ ਸਕਦੇ ਹੋ, ਠੀਕ ਹੈ। ਕੱਟ ਕਰਨ ਤੋਂ ਬਾਅਦ ਕੱਟ ਲਈ ਇੱਕ ਜਿਹੜਾ ਹੈਗਾ ਪੁਰਜਾ ਵੀ ਆਪਾਂ ਟੂਲ ਵੀ ਯੂਜ ਕਰ ਸਕਦੇ ਹਾਂ ਜਿਹਨੂੰ ਕਹਿੰਦੇ ਸਟੈਲੇਟੋ, ਠੀਕ ਹੈ। ਪਰ ਇਹਦੀ ਫਿਨਿਸ਼ਿੰਗ ਲਈ ਆਪਾਂ ਇਹਦੇ ਵਿੱਚ ਕਾਵਿਆ ਵੀ ਲਗਾ ਸਕਦੇ ਹਾਂ, ਉਹ ਕਿੱਥੇ ਲਗਾ ਸਕਦੇ ਹਾਂ, ਜਦੋਂ ਆਪਾਂ ਕਿਨਾਰਿਆਂ ਤੇ ਕੱਟ ਵਰਕ ਕਰਨੀ ਹੈ ਉਹਦੇ ਤੇ ਆਪਾਂ ਕੱਟ ਵਰਕ ਉਹਦੇ ਨਾਲ ਕਾਵਿਆ ਦੇ ਨਾਲ ਉਹਦੀ ਫਿਨਿਸ਼ਿੰਗ ਕਰ ਸਕਦੇ ਹਾਂ। ਤੇ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ, ਕੱਟ ਵਰਕ ਵਿੱਚ ਉਹ ਕੱਪੜਾ ਨਹੀਂ ਲੈਣਾ ਜਿਹਦੀਆਂ ਬੁਰਾ ਨਿਕਲਦੀਆਂ ਹੋਣ, ਠੀਕ ਹੈ। ਉਹਦੇ ਨਾਲ ਕੱਟ ਵਰਕ ਆਪਣਾ ਸਹੀ ਨਹੀਂ ਬਣਦਾ। ਨੈਕਸਟ ਆਪਾਂ ਗੱਲ ਕਰਾਂਗੇ ਰੈਨੇਸੈਂਸ ਕੱਟ ਵਰਕ ਦੀ। ਰੈਨੇਸੈਂਸ ਕੱਟ ਵਰਕ ਦਾ ਪ੍ਰਯੋਗ ਕਿੱਥੇ ਕੀਤਾ ਜਾਂਦਾ ਹੈ, ਇਹ ਕੱਟ ਵਰਕ ਹੈ ਜਿਹੜਾ ਲੰਬੀਆਂ ਪੱਤੀਆਂ ਬਣਾਉਣ ਲਈ ਵਰਤਿਆ ਜਾਂਦਾ। ਹੁਣ ਰਜੇ ਕਈ ਡਿਜ਼ਾਈਨ ਹੁੰਦੇ ਆ ਜਿਹਦੇ ਵਿੱਚ ਪੱਤੀਆਂ ਲੰਬੀਆਂ ਲੰਬੀਆਂ ਹੁੰਦੀਆਂ, ਲੰਬੀਆਂ ਲੰਬੀਆਂ ਪੱਤੀਆਂ ਨੂੰ ਕਵਰ ਕਰਨ ਲਈ ਆਪਾਂ ਇਹ ਕੱਟ ਵਰਕ ਬਣਾਉਂਦੇ ਹਾਂ। ਕਿਹੜਾ ਕੱਟ ਵਰਕ ਬਣਾਉਂਦੇ ਹਾਂ? ਰੈਨੇਸੈਂਸ ਕੱਟ ਵਰਕ ਬਣਾਉਂਦੇ ਹਾਂ। ਹੁਣ ਇਹਦੇ ਤੇ ਕੀ ਕਰਨਾ ਹੈ, ਡਿਜ਼ਾਈਨ ਲੈ ਲਿਆ, ਡਿਜ਼ਾਈਨ ਤੇ ਚੇਨ ਸਟਿਚ ਕਰ ਦੇਣਾ। ਚੇਨ ਸਟਿਚ ਕਰਨ ਤੋਂ ਬਾਅਦ ਉਹਨੂੰ ਕੱਪੜੇ ਨੂੰ ਆਪਾਂ ਪਹਿਲਾਂ ਹੀ ਕੱਟ ਦੇਣਾ, ਕਟਿੰਗ ਕਰਕੇ ਫਿਰ ਅੰਦਰਲੇ ਹਿੱਸੇ ਚ ਆਪਾਂ ਬਟਨ ਹੋਲ ਪਾਉਣਾ ਸ਼ੁਰੂ ਕਰਨਾ ਤੇ ਡਸਾ ਬਣਾਉਣੀ ਹੈ। ਹੁਣ ਮੈਂ ਇੱਕ ਪਿਕਚਰ ਵੀ ਦਿਖਾਉਣੀ ਹੈ ਰੈਨੇਸੈਂਸ ਕੱਟ ਵਰਕ ਬਣਦਾ ਕਿਵੇਂ ਹੈ, ਤੁਹਾਨੂੰ ਕਲੀਅਰਲੀ ਕਲੀਅਰ ਹੋ ਜਾਏਗਾ ਇਹ। ਆਹ ਦੇਖੋ ਪਹਿਲੀ ਪਿਕਚਰ 'ਚ ਮੈਂ ਪੱਤੀ ਲਿੱਤੀ, ਉਹਦੇ ਸਾਈਡ ਤੇ ਚੇਨ ਸਟਿਚ ਕੀਤਾ, ਉਹ ਪੱਤੀ ਨੂੰ ਮੈਂ ਸੈਂਟਰ 'ਚੋਂ ਕੱਟ ਦਿੱਤਾ। ਕੱਟਣ ਤੋਂ ਬਾਅਦ ਮੈਂ ਸਾਈਡ ਤੇ ਸਾਰਾ ਬਟਨ ਹੋਲ ਕਰਨਾ ਸ਼ੁਰੂ ਕੀਤਾ, ਤੇ ਜਿਹੜੀਆਂ ਮੈਂ ਬ੍ਰਿਜ ਬਣਾਏ ਆ, ਜਿਹੜੀਆਂ ਮੈਂ ਡਸਾਂ ਬਣਾਈਆਂ, ਉਹ ਇੱਕ ਸਾਈਡ ਤੋਂ ਦੂਜੀ ਸਾਈਡ ਤੇ ਲਿਜਾ ਕੇ ਇਹਦੇ ਵਿੱਚ ਡਸਾਂ ਬਣਾਤੀਆਂ, ਕੱਪੜਾ ਸਾਰਾ ਫਿਨਿਸ਼ਿੰਗ ਨਾਲ ਕੱਟ ਦੇਣਾ। ਹੁਣ ਤੁਸੀਂ ਇਹ ਦੇਖੋ ਰੈਨੇਸੈਂਸ ਕੱਟ ਵਰਕ ਜਿਹੜਾ ਬਣਿਆ ਹੋਇਆ, ਜਿਹੜਾ ਤਿਆਰ ਕੀਤਾ ਹੋਇਆ, ਇਹਦੇ ਚ ਸੈਂਟਰ ਚ ਸਾਰੀਆਂ ਜਿਹੜੀਆਂ ਪੱਤੀਆਂ ਵੱਡੀਆਂ ਵੱਡੀਆਂ ਪੱਤੀਆਂ, ਤੇ ਉਹਦੇ ਵਿੱਚ ਆਪਾਂ ਕੀ ਬਣਾਈਆਂ, ਡਸਾਂ ਬਣਾ ਕੇ ਕੱਟ ਵਰਕ ਦੀ ਲੁੱਕ ਦਿੱਤੀ ਹੈ। ਕਲੀਅਰ ਹੋ ਗਿਆ ਰੈਨੇਸੈਂਸ ਕੱਟ ਵਰਕ? ਹੁਣ ਆਪਾਂ ਅੱਗੇ ਚੱਲਦੇ ਹਾਂ ਓਪਨ ਕੱਟ ਵਰਕ ਤੇ। ਹੁਣ ਆਪਣਾ ਥਰਡ ਹੈ ਓਪਨ ਕੱਟ ਵਰਕ। ਹੁਣ ਦੇਖੋ ਓਪਨ, ਓਪਨ ਦਾ ਮਤਲਬ ਸਭ ਨੂੰ ਪਤਾ ਹੈ ਖੁੱਲਾ, ਇਹਦੇ ਨਾਮ ਤੇ ਹੀ ਪਤਾ ਚੱਲਦਾ ਕਿ ਇਹ ਜਿਹੜਾ ਕੱਟ ਵਰਕ ਹੈ ਖੁੱਲਾ ਕੱਟ ਵਰਕ ਹੈ। ਮਤਲਬ ਕਈ ਡਿਜ਼ਾਈਨ ਦੇ ਵਿੱਚ ਇੰਨੀ ਕੁ ਜ਼ਿਆਦਾ ਸਪੇਸ ਹੁੰਦੀ ਹੈ ਨਾ, ਬਹੁਤ ਖੁੱਲਾ ਖੁੱਲਾ ਡਿਜ਼ਾਈਨ ਹੁੰਦਾ ਹੈ, ਠੀਕ ਹੈ। ਫਿਰ ਉੱਥੇ ਇਸ ਕੱਟ ਵਰਕ ਦੀ ਆਪਾਂ ਪ੍ਰਯੋਗ ਕਰਨਾ ਹੈ, ਤੇ ਇਹ ਉਹ ਜਿਹੜੇ ਖੁੱਲੀ ਜਗ੍ਹਾ ਹੁੰਦੀ ਹੈ ਨਾ, ਉਹ ਡਸਾਂ ਨਾਲ ਆਪਾਂ ਬਰੀਕ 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 ਬੁਣ ਕੇ ਇਹਨੂੰ ਤਿਆਰ ਕੀਤਾ ਜਾਂਦਾ ਹੈ। ਉਹ ਦੇਖ ਮੱਕੜੀ ਦੇ ਜਾਲ ਵਰਗਾ ਲੱਗਦਾ, ਮੱਕੜੀ ਦਾ ਜਾਲ ਦੇਖਿਆ, ਸਪਾਈਡਰ ਦਾ ਵੈਬ ਦੇਖਿਆ ਬੁਣਿਆ ਹੋਇਆ, ਓਦਾਂ ਹੀ ਇਹ ਬਣਿਆ ਹੋਇਆ ਦਿਖਾਈ ਦਿੰਦਾ ਹੈ। ਤੇ ਇਹ ਮੱਛੀ ਦੇ ਫਿਨ ਵਾਂਗੂ, ਫਿਨ ਹੁੰਦੇ ਫਰ, ਫਿਨ ਵਾਂਗੂ ਵੀ ਦਿਖਾਈ ਦਿੰਦਾ ਸੀ ਡਿਜ਼ਾਈਨ ਬਣਨ ਤੋਂ ਬਾਅਦ। ਇਹ ਹੈ ਆਪਣਾ ਓਪਨ ਕੱਟ ਵਰਕ। ਹੁਣ ਮਹਿੰਦੀ ਵਿੱਚ ਇਹ ਬਣਿਆ ਹੋਇਆ ਡਿਜ਼ਾਈਨ ਏਦਾਂ ਲੱਗ ਰਿਹਾ ਜਿਵੇਂ ਮੱਛੀ ਦੇ ਫਿਨ ਹੋਣ, ਫਰ ਹੋਣ। ਤੇ ਦੂਜੇ ਦੇ ਵਿੱਚ ਜਿਹੜਾ ਕੱਟ ਵਰਕ ਹੈ ਗਰੇਵ ਦੇ ਨੀਚੇ, ਦੇਖੋ ਜਿਹੜਾ ਕੱਟ ਮੈਂ ਪਾਇਆ ਹੋਇਆ ਖੁੱਲੇ ਪੋਰਸ਼ਨ ਤੇ ਪਾਇਆ ਹੋਇਆ, ਤੇ ਉਹ ਇੱਕ ਜਾਲ ਬਣਾਇਆ ਹੋਇਆ, ਪੂਰਾ ਜਾਲ ਬੁਣਿਆ ਹੋਇਆ, ਠੀਕ ਹੈ। ਇਹ ਜਾਲ ਕਿੱਦਾਂ ਲੱਗ ਰਿਹਾ? ਮੱਕੜੀ ਦੇ ਜਾਲ ਵਰਗਾ ਲੱਗ ਰਿਹਾ ਬੁਣਿਆ ਹੋਇਆ। ਇਹਨੂੰ ਕਹਿੰਦੇ ਆ ਓਪਨ ਕੱਟ ਵਰਕ। ਹੁਣ ਆਪਾਂ ਗੱਲ ਕਰਾਂਗੇ ਰੀਚਲੂ ਕੱਟ ਵਰਕ। ਰੀਚਲੂ ਕੱਟ ਵਰਕ ਨੂੰ ਵਾਈਟ ਵਰਕ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਪਹਿਲਾਂ ਤਾਂ ਮੈਂ ਦੱਸਦਾ ਕਿ ਕੱਟ ਵਰਕ ਸਾਰਾ ਹੀ ਇਹ ਜਿਹੜਾ ਵਾਈਟ ਵਰਕ ਦੇ ਨਾਮ ਨਾਲ ਜਾਣਿਆ ਜਾਂਦਾ, ਠੀਕ ਹੈ।
ਰੀਚ ਨੂੰ ਕਟਵਰਕ ਨੂੰ ਵਾਈਟ ਵਰਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹਦੇ ਵਿੱਚ ਜਿਹੜੇ ਹੈਗੇ ਹੈ ਰੀਚ ਨੂੰ ਕਟਵਰਕ ਵਿੱਚ ਕੀ ਕਰਨਾ, ਡਿਜ਼ਾਈਨ ਦੇ ਉੱਤੇ ਸਭ ਤੋਂ ਪਹਿਲਾਂ ਆਊਟਲਾਈਨਿੰਗ ਕਰ ਦਿੱਤੀ ਜਾਂਦੀ ਹੈ, ਬਟਨ ਹੋਲ ਟਾਂਕੇ ਨਾਲ ਸਾਰੀ ਆਊਟਲਾਈਨਿੰਗ ਕਰ ਦਿੱਤੀ ਜਾਂਦੀ ਹੈ। ਤੇ ਇਹਦੇ ਵਿੱਚ ਆਪਾਂ ਕਟਿੰਗ ਕਿੱਥੋਂ ਕਰਦੇ ਹੈ, ਕਟਿੰਗ ਕਰਦੇ ਹੈ ਜਿਹੜਾ ਡਿਜ਼ਾਈਨ ਆਪਣਾ ਹਾਈਲਾਈਟ ਹੋ ਗਿਆ, ਬਟਨ ਹੋਲ ਸਟਿਚ ਹੋ ਚੁੱਕਿਆ ਡਿਜ਼ਾਈਨ ਦੇ ਵਿੱਚ, ਤੇ ਉਹਦੇ ਵਿੱਚ ਕੱਪੜਾ ਜਿਹੜੇ ਜਗ੍ਹਾ ਤੇ ਬਣਿਆ ਹੁੰਦਾ ਨਾ, ਜਿਹੜੀ ਜਗ੍ਹਾ ਤੇ ਕੱਪੜਾ ਦਿਖਦਾ ਹੈ ਉਹਦੇ ਚ ਡਸਾ ਬਣਾ ਕੇ ਕੱਟਣਾ ਹੈ ਰੀਚ ਨੂੰ ਕਟਵਰਕ ਵਿੱਚ। ਠੀਕ, ਇਹ ਇੱਕ ਵਿਜੁਅਲ ਵਿਪਰੀਤ ਬਣਾਉਂਦੇ ਹੋਏ ਕੱਟ ਦਿੱਤੇ ਜਾਂਦੇ ਆ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਪਿਕਚਰ। ਠੀਕ ਹੈ, ਇਹਦੇ ਵਿੱਚ ਆਪਾਂ ਕਿਤੇ ਕਿਤੇ ਮੋਤੀ ਵੀ ਲਗਾ ਸਕਦੇ ਹਾਂ। ਆ ਦੇਖੋ ਰੀਚ ਨੂੰ ਕਟਵਰਕ, ਇਹਦੇ ਵਿੱਚ ਕੀ ਕੀਤਾ ਗਿਆ, ਸਾਰੇ ਡਿਜ਼ਾਈਨ ਨੂੰ ਹਾਈਲਾਈਟ ਕੀਤਾ ਗਿਆ, ਸਾਰੇ ਡਿਜ਼ਾਈਨ ਦੇ ਉੱਤੇ ਪਹਿਲਾਂ ਮੈਂ ਇਮਬਰਾਇਡਰੀ ਕਰ ਦਿੱਤੀ ਬਟਨ ਹੋਲ ਟਾਂਕੇ ਨਾਲ, ਸਾਰਾ ਕਰ ਲਿਆ। ਉਸ ਤੋਂ ਬਾਅਦ ਜਿਹੜਾ ਵਿੱਚ ਵਿੱਚ ਕੱਪੜਾ ਦਿਖਦਾ ਸੀ ਉੱਥੇ ਡਸਾ ਬਣਾ ਕੇ, ਉੱਥੇ ਬ੍ਰਿਜ ਬਣਾ ਕੇ ਉੱਥੇ ਕਟਵਰਕ ਦਿੱਤਾ। ਡਿਜ਼ਾਈਨ ਦੇ ਵਿੱਚੋਂ ਨੀ ਕੱਟਿਆ, ਡਿਜ਼ਾਈਨ ਦੇ ਬਾਹਰੋਂ ਕੱਟਿਆ, ਕੱਪੜੇ ਦੇ ਉੱਪਰ ਡਸਾ ਬਣਾ ਕੇ ਆਪਾਂ ਇਹਨੂੰ ਕੱਟ ਦਿੱਤਾ। ਇਹ ਕਟਵਰਕ ਕਿਹੜਾ, ਜਿਹਦੇ ਵਿੱਚ ਡਿਜ਼ਾਈਨ ਨੂੰ ਆਪਾਂ ਪਹਿਲਾਂ ਬਣਾ ਲੈਂਦੇ ਹਾਂ, ਪਹਿਲਾਂ ਬਟਨ ਹੋਲ ਕਰਦੇ ਹਾਂ, ਉਹ ਕਿਹੜਾ ਕਟਵਰਕ ਹੈ, ਰੀਚ ਨੂੰ ਕਟਵਰਕ ਹੈ। ਨੈਕਸਟ ਆਪਣਾ ਹੈ ਆਈਲੈਟ ਕਟਵਰਕ। ਆਈਲੈਟ, ਆਈ ਆਈ ਮਤਲਬ ਅੱਖ, ਇਹ ਜਿਹੜਾ ਹੈਗਾ ਆਈਲੈਟ ਵਰਕ ਜਾਂ ਇਹਨੂੰ ਆਈਲੈਟ ਹੋਲ ਵੀ ਕਿਹਾ ਜਾਂਦਾ ਹੈ, ਇੱਕ ਛੇਕ ਹੈ। ਤੇ ਇਹ ਛੇਕ ਕਿਹਦੇ ਨਾਲ ਆਪਾਂ ਕੱਪੜੇ ਚ ਕੱਢਣਾ ਹੈ, ਸਟੈਲੇਟੋ ਨਾਲ ਕੱਟਣਾ ਹੈ। ਜਿਹੜਾ ਮੈਂ ਨਾਲ ਪੁਰਜਾ ਸ਼ੋ ਕੀਤਾ ਹੋਇਆ, ਜਿਹੜਾ ਟੂਲ ਸ਼ੁਰੂ ਕੀਤਾ ਹੋਇਆ ਇਹ ਕਿਹੜੀ ਹੈ, ਸਟੈਲੇਟੋ ਹੈ। ਤੁਹਾਡੀ ਆਈ ਟੀ ਐਸ ਵੀ ਤੁਸੀਂ ਦੇਖਿਆ ਹੋਣਾ, ਠੀਕ ਹੈ। ਇਹ ਇਸ ਪੁਰਜੇ ਦਾ ਨਾਮ ਹੈ ਸਟੈਲੇਟੋ। ਇਹ ਕਿਸ ਕੰਮ ਆਉਂਦਾ ਹੈ, ਕੁਐਸਚਨ ਵੀ ਆ ਸਕਦਾ। ਸਟੈਲੇਟੋ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ, ਜਦੋਂ ਆਪਾਂ ਕੱਪੜੇ ਦੇ ਵਿੱਚ ਛੇਕ ਕਰਨਾ ਹੈ। ਕਾਹਦੇ ਕੰਮ ਆਉਂਦਾ ਇਹ ਟੂਲ, ਛੇਕ ਕਰਨ ਲਈ। ਇਸ ਆਈਲੈਟ ਕਟਵਰਕ ਵਿੱਚ ਕੀ ਕਰਨਾ, ਪਹਿਲਾਂ ਆਪਾਂ ਛੇਕ ਕਰ ਲੈਣਾ, ਛੇਕ ਨੂੰ ਫਿਰ ਬਾਅਦ ਚ ਮਜ਼ਬੂਤ ਕਰਨਾ। ਕਿਹੜੇ ਟਾਂਕੇ ਨਾਲ ਮਜ਼ਬੂਤ ਕਰਨਾ, ਰਨਿੰਗ ਟਾਂਕੇ ਦੀ ਵਰਤੋਂ ਕਰ ਸਕਦੇ ਹਾਂ ਆਪਾਂ, ਓਵਰ ਕਾਸਟ ਸਟਿਚ ਦੀ ਵਰਤੋਂ ਕਰ ਸਕਦੇ ਹਾਂ, ਬਟਨ ਹੋਲ ਦੀ ਨਾਲ ਇਹਨੂੰ ਬਾਹਰੋਂ ਪੱਕਾ ਕੀਤਾ ਜਾਂਦਾ। ਹੁਣ ਦੁਨੀਆਂ ਭਰ ਦੇ ਕਈ ਹਿੱਸਿਆਂ ਵਿੱਚ ਇਹਨੂੰ ਆਈਲੈਟ ਕਢਾਈ, ਆਈਲੈਟ ਵਰਕ ਅਤੇ ਆਈਲੈਟ ਹੋਲ ਵਰਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਜਿਹੜਾ ਆਈਲੈਟ ਵਰਕ ਹੈ ਇਹ ਬਰੋਡਰੀ ਐਂਗਲਾਈਸ ਨਾਲ ਲਈ ਵਰਤਿਆ ਗਿਆ, ਕਿਉਂਕਿ ਜਿਹੜੀ ਬਰੋਡਰੀ ਐਂਗਲਾਈਸ ਹੈ ਨਾ, ਐਂਗਲਿਸ ਹੈ, ਇਹ ਵੀ ਆਈਲੈਟ ਕਟਵਰਕ ਦੀ ਤਰ੍ਹਾਂ ਹੀ ਦਿਖਾਈ ਦਿੰਦਾ। ਦੋਨੋਂ ਹੀ ਸੇਮ ਦਿਖਾਈ ਦਿੰਦੇ ਦੇਖਣ ਵਿੱਚ। ਇਹਦਾ ਆਪਾਂ ਆਈਲੈਟ ਕਟਵਰਕ ਦਾ ਦੀ ਪਿੱਕ ਦੇਖਦੇ ਹਾਂ। ਆਹ ਦੇਖੋ ਆਈਲੈਟ ਕਟਵਰਕ ਕੀ ਹੈ, ਨਿੱਕੇ ਨਿੱਕੇ ਛੇਕ ਹੈ, ਸਾਈਡ ਤੇ ਕੱਚਾ ਟਾਂਗਾ ਕਰਕੇ ਉੱਤੇ ਕੀ ਕੀਤਾ, ਬਟਨ ਹੋਲ ਟਾਂਕੇ ਦੀ ਵਰਤੋਂ ਕੀਤੀ ਹੈ। ਤੇ ਇਹ ਛੇਕ ਦੇਖਣ ਚ ਏਦਾਂ ਲੱਗਦੀ ਹੈ। ਹੁਣ ਨੈਕਸਟ ਆਪਣਾ ਕਟਵਰਕ ਹੈ ਹਾਰਡੈਂਗਰ ਕਟਵਰਕ, ਅਗਲੀ ਕਿਸਮ ਹੈ ਕਟਵਰਕ ਦੀ, ਹਾਰਡੈਂਗਰ ਕਟਵਰਕ। ਹਾਰਡੈਂਗਰ ਕੀ ਹੈ, ਨਾਰਵੇ ਦੇ ਇੱਕ ਖੇਤਰ ਹੈ ਹਾਰਡੈਂਗਰ, ਉੱਥੋਂ ਹੀ ਇਹ ਕਢਾਈ ਦਾ ਨਾਮ ਪਿਆ ਹਾਰਡੈਂਗਰ ਕਟਵਰਕ। ਇਹਦੇ ਵਿੱਚ ਕੀ ਹੈ, ਹਾਰਡੈਂਗਰ ਵਿੱਚ ਮੇਨ ਟਾਂਕਾ ਕਿਹੜਾ ਲਿੱਤਾ ਜਾਂਦਾ ਹੈ, ਸਾਟਨ ਸਟਿਚ। ਇਹਦੇ ਚ ਮੇਨ ਟਾਂਕਾ ਹੈਗਾ ਸਾਟਨ ਸਟਿਚ, ਤੇ ਜਿਹੜੇ ਕਲੋਸਟਰ ਬਲੋਕ, ਹੁਣ ਕਲੋਸਟਰ ਬਲੋਕ ਕੀ ਹੁੰਦਾ, ਪਹਿਲਾਂ ਤਾਂ ਦੇਖੋ ਬਲੋਕ ਇਸ ਕਢਾਈ ਚ ਬਲੋਕ ਬਣਾਏ ਜਾਂਦੇ ਆ, ਮਤਲਬ ਜਿਹੜੇ ਕੱਪੜੇ ਦੀਆਂ ਤਾਨਾ ਬਾਨਾ ਆਪਾਂ ਗਿਣ ਸਕਦੇ ਨਾ, ਉਸ ਕੱਪੜੇ ਤੇ ਇਹ ਕਢਾਈ ਨੂੰ ਕੀਤਾ ਜਾਂਦਾ। ਇਹਦੇ ਵਿੱਚ ਆਪਾਂ ਸਾਟਨ ਦੇ ਟਾਂਕੇ ਲੈਣੇ, ਤੇ ਫੈਬਰਿਕ ਦੇ ਕਿੰਨੇ ਕੱਪੜੇ, ਕਿੰਨੇ ਧਾਗੇ ਨੂੰ ਕਵਰ ਕਰਦਾ ਇਹ, ਚਾਰ ਕੱਪੜੇ ਦੇ ਚਾਰ ਤਾਨੇ ਬਾਨੇ ਨੂੰ ਚੱਕਣਾ ਆਪਾਂ, ਤੇ ਸਾਟਨ ਦੇ ਉੱਪਰ ਪਾਣੇ ਆ ਪੰਜ ਟਾਂਕੇ। ਉਹਦੇ ਨਾਲ ਇੱਕ ਕਲੋਸਟਰ ਬਲੋਕ, ਇੱਕ ਬਲੋਕ ਬਣ ਜਾਂਦਾ, ਉਹਨੂੰ ਕੀ ਕਹਿੰਦੇ ਆ, ਕਲੋਸਟਰ ਬਲੋਕ ਕਹਿੰਦੇ ਆ। ਸੋ ਇਸ ਕਢਾਈ ਦੇ ਵਿੱਚ ਸਾਟਨ ਟਾਂਕਾ ਤਾਂ ਮੁੱਢਲਾ ਟਾਂਕਾ ਹੈ, ਤੇ ਜਿਹੜਾ ਕਲੋਸਟਰ ਬਲੋਕ ਹੈ ਉਹਦੀ ਨੀਂਵ ਹੈ, ਬੁਨਿਆਦ ਹੈ। ਠੀਕ ਹੈ, ਉਹਦੀ ਬੁਨਿਆਦ ਕੌਣ ਹੈ, ਕਲੋਸਟਰ ਬਲੋਕ, ਜਿਹਦੇ ਵਿੱਚ ਸਾਟਨ ਟਾਂਕੇ ਦੇ ਪੰਜ ਬਲੋਕ ਵਿੱਚ ਕੀਤੇ ਜਾਂਦੇ ਹੈ, ਤੇ ਜੋ ਕਿ ਆਪਣੇ ਫੈਬਰਿਕ ਦੇ ਚਾਰ ਧਾਗਿਆਂ ਨੂੰ ਕਵਰ ਕਰਦੇ ਹਨ। ਇਹਦੇ ਵਿੱਚ ਕਿਹੜੇ ਡਿਜ਼ਾਈਨ ਲਿੱਤੇ ਜਾਂਦੇ ਆ, ਇਹਦੇ ਵਿੱਚ ਜੋਮੈਟਰੀਕਲ ਡਿਜ਼ਾਈਨ ਆਪਾਂ ਲਿੱਤੇ ਜਾਂਦੇ ਆ, ਤੇ ਇਹ ਕੱਟੇ ਜਾਣ ਵਾਲੇ ਖੇਤਰ ਦੀ ਸਰਹੱਦ ਬਣਦੀ ਹੈ। ਹੁਣ ਕਲੋਸਟਰ ਬਲੋਕ ਤੁਸੀਂ ਪੌੜੀਆਂ ਵਾਲੇ ਪੈਟਰਨ ਵੀ ਲੈ ਸਕਦੇ ਹੋ, ਜਿਵੇਂ ਸਟੈਪਸ ਆਪਾਂ ਚੜ ਰਹੇ ਹਾਂ ਜਾਂ ਪੌੜੀਆਂ ਆਪਾਂ ਚੜ ਰਹੇ ਹਾਂ, ਉਹ ਵਾਲੇ ਬਲੋਕ ਪੈਟਰਨ ਵੀ ਲੈ ਸਕਦੇ ਹਾਂ, ਤੇ ਜਿਹੜੇ ਬਲੋਕ ਹੈ ਆਪਾਂ ਸਿੱਧੀ ਲਾਈਨ ਦੇ ਵਿੱਚ ਵੀ ਬਣਾ ਸਕਦੇ ਹਾਂ। ਮੈਂ ਪਿਕਚਰ ਦਿਖਾਉਣੀ ਹੈ, ਉਹਦੇ ਤੋਂ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਏਗਾ। ਦੇਖੋ ਪਹਿਲੀ ਪਿਕਚਰ ਚ ਜਿਹੜੇ ਬਲੋਕ ਹੈ ਇਹ ਏਦਾਂ ਲੱਗ ਰਿਹਾ ਜਿਵੇਂ ਪੌੜੀਆਂ ਚ ਬਣੀ ਹੋਈ ਹੈ। ਠੀਕ ਹੈ, ਇਹਦੇ ਸੈਂਟਰ ਵਾਲੀ ਆਪਾਂ ਸਪੇਸ ਕੱਟ ਸਕਦੇ ਹਾਂ, ਕਟਵਰਕ ਦਾ ਇਹਨੂੰ ਰੂਪ ਦੇ ਸਕਦੇ ਹਾਂ। ਪਹਿਲੀ ਪਿਕ ਵਿੱਚ ਪੌੜੀਆਂ ਦੇ ਸਟੈਪ ਬਣੇ ਹੋਏ ਆ, ਦੂਜੇ ਚ ਜਿਹੜੇ ਕਲੋਸਟਰ ਬਲੋਕ ਬਣੇ ਹੋਏ ਆ ਉਹ ਸਿੱਧੀ ਲਾਈਨਾਂ ਦੇ ਵਿੱਚ ਬਣਾਏ ਗਏ ਆ, ਸਾਟਨ ਟਾਂਕੇ ਦਾ ਪ੍ਰਯੋਗ ਕੀਤਾ ਗਿਆ। ਇਹ ਹੈ ਹਾਰਡੈਂਗਰ ਕਟਵਰਕ।
हाँ जी, नेक्स्ट कटवर्क है ना ब्रॉडरी इंग्लिश कटवर्क। ब्रॉडरी इंग्लिश कटवर्क ਵਿੱਚ ਨੂੰ ਇਹਨੂੰ ਕਿਹੜੀ ਤਕਨੀਕ ਕਹੀ ਜਾਂਦੀ ਹੈ ਮੈਂ ਹੁਣੇ ਦੱਸ ਕੇ ਹਟੀ ਆ। ਇਹ ਆਈਲੈਟ ਕਢਾਈ ਦੀ ਤਕਨੀਕ ਕਿਹਾ ਜਾਂਦਾ ਇਹਨੂੰ, ਠੀਕ ਹੈ, ਕਿਉਂਕਿ ਦੋਨੋਂ ਦੇਖਣ ਵਿੱਚ ਸੇਮ ਹੈ। ਇਹ ਓਪਨ ਵਰਕ ਕਢਾਈ ਦੀ ਤਕਨੀਕ ਹੈ ਜੋ ਕਟਵਰਕ ਵਰਗੀ ਹੈ, ਜਿਹਦੇ ਵਿੱਚ ਫੈਬਰਿਕ ਕੱਟਿਆ ਜਾਂਦਾ ਤੇ ਫਿਰ ਟਾਂਕੇ ਦੇ ਨਾਲ ਡਿਜ਼ਾਈਨ ਦੀ ਲਾਈਨਾਂ ਤੇ ਬਣਾਏ ਜਾਂਦੇ, ਲਾਈਨਾਂ ਤੇ ਡਿਜ਼ਾਈਨ ਬਣਾਇਆ ਜਾਂਦਾ। ਇਹ ਜਿਹੜੇ ਸਾਟਨ ਦੇ ਟਾਂਕੇ ਹੈ ਇਹ ਕਟਵਰਕ ਨੂੰ ਇੱਕ ਸੁੰਦਰ ਖੁੱਲੇ ਕਿਨਾਰੀ ਨੂੰ ਤਿਆਰ ਕਰਨ ਲਈ ਜੋੜਦੇ ਹੈ। ਸੁੰਦਰ ਖੁੱਲੇ ਕਿਨਾਰੀ ਨੂੰ ਮਤਲਬ ਨਾਲ ਨਾਲ ਜੋੜ ਕਰਕੇ ਇਹਦਾ ਪੂਰਾ ਬਾਰਡਰ ਤਿਆਰ ਹੋ ਜਾਂਦਾ। ਇਹ ਪੂਰੀ ਇੱਕ ਲੈਸ ਦੀ ਤਰ੍ਹਾਂ ਦਿਖਾਈ ਦਿੰਦੀ ਹੈ ਜਿਹੜਾ ਆਹ ਕਟਵਰਕ ਹੈ ਬਰੋਡਰੀ ਐਂਗਲਾਈਸ। ਹਾਂਜੀ, ਇਹ ਟਿਪੀਕਲ ਇੰਬਰਾਇਡਰੀ ਦੀ ਪਹਿਲੀ ਆਪਣੀ ਸੀਗੀ ਆਪਾਂ ਟੋਪਿਕ ਸੀਗਾ ਕਟਵਰਕ। ਹੁਣ ਆਪਾਂ ਗੱਲ ਕਰਾਂਗੇ ਸਵਿਸ ਵਰਕ ਦੀ। ਜੋ ਡਿਜ਼ਾਈਨ ਪਿੱਛੇ ਦਿਖਾ ਰਹੇ ਹੈ ਇਹ ਸਵਿਸ ਵਰਕ ਹੈ। ਹੁਣ ਰਜੇ ਪਹਿਲਾਂ ਤਾਂ ਮੈਂ ਸਵਿਸ ਵਰਕ ਬਾਰੇ ਦੱਸੂਗੀ ਕਿ ਇਹ ਜਿਹੜੀ ਸਵਿਸ ਵਰਕ ਹੈ ਇਹ ਸਵਿਟਜ਼ਰਲੈਂਡ ਦੀ ਕਢਾਈ ਹੈ। ਹਰ ਕਢਾਈ ਦੀ ਆਪਣੀ ਹਿਸਟਰੀ ਹੈ, ਹਰ ਕਢਾਈ ਆਪਣੇ ਹੀ ਉਹਦਾ ਆਪਣਾ ਹੀ ਇਤਿਹਾਸ ਹੈ। ਤੇ ਸਵਿਸ ਵਰਕ ਜਿਹੜੀ ਵੀ ਇਹ ਕੱਟ ਵਰਕ ਇਟਲੀ ਚ ਸ਼ੁਰੂ ਹੋਇਆ, ਏਦਾਂ ਹੀ ਜਿਹੜਾ ਸਵਿਸ ਵਰਕ ਹੈ ਇਹ ਸਵਿਟਜ਼ਰਲੈਂਡ ਵਿੱਚ ਸ਼ੁਰੂ ਹੋਇਆ। ਠੀਕ ਹੈ, ਸਵਿਸ ਕਢਾਈ ਨੂੰ ਜਿਹੜਾ ਸੇਂਟ ਗੈਲਨ ਕਢਾਈ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਕਢਾਈ ਦੀ ਉਹ ਸ਼ੈਲੀ ਹੈ ਜਿਹਦੇ ਵਿੱਚ ਚਿੱਟੇ ਫੈਬਰਿਕ ਉੱਤੇ ਚਿੱਟੇ ਧਾਗੇ ਦੇ ਹੀ ਕੰਮ ਆਪਾਂ ਚਿੱਟੇ ਧਾਗੇ ਨਾਲ ਹੀ ਕੰਮ ਕਰਦੇ ਹਾਂ। ਚਿੱਟੇ ਧਾਗੇ ਨਾਲ ਵੀ ਕਰ ਸਕਦੇ ਹਾਂ, ਓਪੋਜ਼ਿਟ ਧਾਗੇ ਵੀ ਆਪਾਂ ਇਹਦੇ ਚ ਲੈ ਸਕਦੇ। ਇਸ ਕਢਾਈ ਦੀ ਇੱਕ ਆਪਣੀ ਕਲਾਸ ਹੈ ਕਿਉਂਕਿ ਇਹ ਜਿਹੜਾ ਸਵਿਸ ਕਢਾਈ ਦਾ ਕੰਮ ਹੈ ਨਾ ਉਹ ਏਦਾਂ ਲੱਗਦਾ ਜਿਵੇਂ ਕੱਪੜੇ ਦੇ ਵਿੱਚ ਹੀ ਬੁਣਿਆ ਹੋਇਆ। ਇਹ ਬੁਣਾਈ ਨੂੰ ਪੇਸ਼ ਕਰਦਾ ਹੈ, ਕੱਪੜੇ ਦਾ ਏਦਾਂ ਲੱਗਦਾ ਜਿਵੇਂ ਕੱਪੜੇ ਦੀ ਨੀਟਿੰਗ ਕੀਤੀ ਹੋਈ ਹੈ, ਕੱਪੜੇ ਦੇ ਵਿੱਚ ਹੀ ਡਿਜ਼ਾਇਨ ਬੁਣਿਆ ਗਿਆ ਹੈ। ਸੋਰੀ, ਸਵਿਸ ਡਾਰਨਿੰਗ। ਸਵਿਸ ਵਰਕ ਨੂੰ ਸਵਿਸ ਡਾਰਨਿੰਗ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਤੇ ਬਰੋਡਰੀ ਇੰਗਲਿਸ਼ ਕਢਾਈ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੁਣ ਜੇ ਪੇਪਰ ਚ ਰਜੇ ਕੁਸ਼ਚਨ ਆ ਜਾਂਦਾ ਹੈ ਕਿ ਸਵਿਸ ਵਰਕ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਇਹ ਦੋਨੋਂ ਹੀ ਆਪਸ਼ਨ ਹੈ। ਸਵਿਸ ਡਾਰਨਿੰਗ ਵੀ ਕਹਿੰਦੇ ਆ ਇਹਨੂੰ ਤੇ ਬਰੋਡਰੀ ਇੰਗਲਿਸ਼ ਕਢਾਈ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਸਵਿਸ ਵਰਕ ਨੂੰ। ਠੀਕ ਹੈ, ਸਵਿਸ ਡਾਰਨਿੰਗ ਹੈ ਜਿਹੜਾ ਕਢਾਈ ਦਾ ਇੱਕ ਢੰਗ ਹੈ ਜਿਹੜਾ ਬੁਣਿਆ ਹੋਇਆ ਟਾਂਕਾ ਲੱਗਦਾ ਹੈ। ਮੈਂ ਪਹਿਲਾਂ ਹੀ ਦੱਸਿਆ ਸੀ ਇਹ ਟਾਂਕਾ ਏਦਾਂ ਲੱਗਦਾ ਜਿਵੇਂ ਕੱਪੜੇ ਦੇ ਵਿੱਚ ਹੀ ਬੁਣਿਆ ਹੋਇਆ ਹੁੰਦਾ ਹੈ। ਕੱਪੜੇ ਦੇ ਇਹ ਟਾਂਕਾ ਬੁਣੇ ਹੋਏ ਫੈਬਰਿਕ ਦੇ ਕੰਮ ਕਰਨ ਲਈ ਬਹੁਤ ਵਧੀਆ ਹੈ। ਜਿਵੇਂ ਆਪਾਂ ਬੁਣਿਆ ਹੋਇਆ ਫੈਬਰਿਕ ਆਪਾਂ ਚੈੱਕਦਾਰ ਕੱਪੜੇ ਲੈ ਸਕਦੇ ਹਾਂ, ਇਹਦੇ ਲਈ ਜ਼ਿਆਦਾ ਚੈੱਕਦਾਰ ਕੱਪੜੇ ਲੈ ਸਕਦੇ ਹਾਂ ਜਾਂ ਪਲੇਨ ਕੱਪੜੇ ਤੇ ਵੀ ਆਪਾਂ ਬਣਾ ਸਕਦੇ ਹਾਂ। ਤੇ ਇਹਦੇ ਵਿੱਚ ਏਦਾਂ ਨਹੀਂ ਹੈ ਕਿ ਜਿਹੜਾ ਬੁਣੇ ਹੋਏ ਦਾ ਰੰਗ ਹੈ ਉਹਦੀ ਬੈਕਗਰਾਉਂਡ ਆਪਾਂ ਬੈਕਗਰਾਉਂਡ ਵਾਲਾ ਕਲਰ ਹੀ ਨਹੀਂ ਚੂਜ਼ ਕਰਨਾ, ਆਪਾਂ ਓਪੋਜ਼ਿਟ ਕਲਰ ਵੀ ਚੂਜ਼ ਕਰ ਸਕਦੇ ਇਹਦੇ ਵਿੱਚ। ਠੀਕ ਹੈ, ਸਵਿਸ ਵਰਕ ਵਿੱਚ ਵੀ ਜੇ ਅਗਰ ਤੁਸੀਂ ਹੋਲ ਦਿਖਾਉਣਾ ਹੈ ਤਾਂ ਉਹਦੇ ਲਈ ਆਪਾਂ ਸਟੇਲੇਟੋ ਦਾ ਪ੍ਰਯੋਗ ਕਰਾਂਗੇ ਜਿਹੜਾ ਆਪਣਾ ਟੂਲ ਹੈ। ਤੇ ਇਹ ਸਵਿਸ ਵਰਕ ਹੈ ਜਿਹੜਾ ਸਾਟਨ ਟਾਂਕੇ ਦੀ ਮਦਦ ਨਾਲ ਬਣਾਇਆ ਜਾਂਦਾ ਹੈ। ਸਾਟਨ ਦੇ ਟਾਂਕੇ ਦੀ ਪਾਰਟੀਸ਼ਨ ਕਰਕੇ ਹੀ ਇਹਨੂੰ ਬਣਾਇਆ ਜਾਂਦਾ ਹੈ ਸਵਿਸ ਵਰਕ ਨੂੰ। ਸਵਿਸ ਵਰਕ ਲਈ ਕੱਪੜੇ ਧਾਗੇ ਤੇ ਸੂਈ ਦੀ ਚੋਣ ਕਿਵੇਂ ਕਰਾਂਗੇ? ਸਵਿਸ ਵਰਕ ਬਣਾਉਣ ਲਈ ਆਪਾਂ ਸੁੱਤੀ ਕੱਪੜੇ ਦਾ ਪ੍ਰਯੋਗ ਕਰਾਂਗੇ, ਸੁੱਤੀ ਧਾਗੇ ਦਾ ਪ੍ਰਯੋਗ ਕਰਾਂਗੇ, ਕਾਟਨ ਦੇ ਥਰੈਡ, ਠੀਕ ਹੈ, ਕਾਟਨ ਦੇ ਥਰੈਡ ਯੂਜ਼ ਕਰਾਂਗੇ। ਤੇ ਕੱਪੜਾ ਆਪਾਂ ਕਿਹੜਾ ਲੈਣਾ? ਕੈਂਬਰਿਕ। ਕੈਂਬਰਿਕ ਕੱਪੜਾ ਸਭ ਨੂੰ ਪਤਾ ਹੀ ਨਾ, ਕਾਟਨ ਦਾ ਹੀ ਕੱਪੜਾ ਹੁੰਦਾ ਹੈ। ਕੈਂਬਰਿਕ ਕੱਪੜੇ ਦਾ ਆਪਾਂ ਇਸਤੇਮਾਲ ਕਰਾਂਗੇ। ਤੇ ਸਵਿਸ ਵਰਕ ਨੂੰ ਕਰਨ ਲਈ ਕਿਹੜੀ ਨੀਡਲ ਦਾ ਪ੍ਰਯੋਗ ਕਰਾਂਗੇ? ਸ਼ਾਰਪ ਨੀਡਲ ਦਾ, ਤਿੱਖੀ ਸੂਈ ਦਾ ਪ੍ਰਯੋਗ ਕਰਾਂਗੇ ਆਪਾਂ। ਕਿਉਂਕਿ ਕੱਟ ਵਰਕ ਲਈ ਆਪਾਂ ਕਿਹੜੀ ਸੂਈ ਲਿੱਤੀ ਸੀ? ਓਵਲ ਸੂਈ ਲਿੱਤੀ ਸੀ, ਓਵਲ ਨੀਡਲ ਲਿੱਤੀ ਸੀ। ਹੁਣ ਆਪਾਂ ਸਵਿਸ ਵਰਕ ਲਈ ਕਿਹੜੀ ਨੀਡਲ ਲੈਣੀ ਹੈ? ਸ਼ਾਰਪ ਨੀਡਲ ਲੈਣੀ ਹੈ। ਹਾਂਜੀ, ਦੇਖੋ ਇਹ ਸਵਿਸ ਵਰਕ ਦੀਆਂ ਮੈਂ ਪਿਕਚਰਸ ਦਿਖਾਈਆਂ ਚੈੱਕਦਾਰ ਕੱਪੜੇ ਦੇ ਉੱਤੇ। ਦੇਖੋ ਸਵਿਸ ਵਰਕ ਸਾਟਨ ਟਾਂਕਿਆਂ ਦੀ ਮਦਦ ਨਾਲ ਬਣਾਏ ਗਏ ਹੈ। ਇਹ ਡਿਜ਼ਾਇਨ ਏਦਾਂ ਹੀ ਲੱਗਦਾ ਜਿਵੇਂ ਕਿ ਕੱਪੜੇ ਦੇ ਵਿੱਚ ਬੁਣਿਆ ਹੋਇਆ। ਇਹਦੇ ਆਪਾਂ ਡਿਫਰੈਂਟ ਡਿਫਰੈਂਟ ਟੇਬਲ ਮੈਟਸ ਬਣਾ ਸਕਦੇ ਹਾਂ, ਬੈਡਸ਼ੀਟਸ ਬਣਾ ਸਕਦੇ ਹਾਂ, ਆ ਜਿਵੇਂ ਮੋਬਾਈਲ ਦਾ ਕਲਚ ਬਣਿਆ ਹੋਇਆ। ਇਹ ਏਦਾਂ ਆਪਾਂ ਕੋਈ ਵੀ ਚੀਜ਼ ਇਹਦੀ ਤਿਆਰ ਕਰ ਸਕਦੇ ਹਾਂ। ਇਹ ਬਣੀ ਹੋਈ ਏਦਾਂ ਹੀ ਲੱਗੇਗੀ ਜਿਵੇਂ ਇਹਦੇ ਉੱਪਰ ਨੀਟਿੰਗ ਕੀਤੀ ਗਈ ਹੈ, ਇਹਨੂੰ ਕੱਪੜੇ ਦੇ ਵਿੱਚ ਹੀ ਬੁਣਿਆ ਗਿਆ। ਇਹ ਸੀ ਆਪਣਾ ਸਵਿਸ ਵਰਕ। ਹੁਣ ਆਪਾਂ ਟਿਪੀਕਲ ਇੰਬਰਾਇਡਰੀ ਦੀ ਤੀਜੀ ਕਢਾਈ ਦੀ ਆਪਾਂ ਗੱਲ ਕਰਾਂਗੇ, ਸ਼ੈਡੋ ਵਰਕ। ਸ਼ੈਡੋ ਵਰਕ, ਸ਼ੈਡੋ ਨਾਮ ਤੋਂ ਹੀ ਪਤਾ ਲੱਗਦਾ ਸ਼ੈਡੋ ਕੀ ਹੁੰਦਾ, ਪਰਛਾਈ। ਸ਼ੈਡੋ ਦਾ ਮਤਲਬ ਹੁੰਦਾ ਪਰਛਾਈ। ਹੁਣ ਸ਼ੈਡੋ ਵਰਕ ਕਰਨ ਲਈ ਆਪਾਂ ਕਿਹੜਾ ਟਾਂਕਾ ਯੂਜ਼ ਕਰਦੇ ਹਾਂ? ਹੈਰਿੰਗ ਬੋਨ ਟਾਂਕਾ ਯੂਜ਼ ਕਰਦੇ ਹਾਂ। ਤੇ ਇਹਦੇ ਵਿੱਚ ਆਪਾਂ ਉੱਪਰਲਾ ਤੇ ਨੀਚਲਾ ਬੇਸ ਜ਼ਿਆਦਾ ਚਿੱਟਾ ਵਰਤਿਆ ਜਾਂਦਾ, ਪਰ ਇਹ ਹੁਣ ਅੱਜ ਕੱਲ੍ਹ ਪਹਿਲਾਂ ਚਿੱਟਾ ਵਰਤਿਆ ਜਾਂਦਾ ਸੀ, ਪਰ ਹੁਣ ਲਾਈਟ ਸ਼ੇਡ ਸਾਰਿਆਂ ਵਿੱਚ ਸ਼ੈਡੋ ਵਰਕ ਆਉਣ ਲੱਗ ਗਿਆ ਹੈ। ਠੀਕ ਹੈ, ਸਾਰੇ ਕੱਪੜੇ ਇਹਦੇ ਵਿੱਚ ਲਾਈਟ ਲਾਈਟ ਕਲਰ ਦੇ ਸੂਟ ਆਉਣ ਲੱਗ ਗਏ ਹੈ।
लाइट कलर आप लेने पर जी कढ़ाई करनी है जिंदी अपन परछाई दिखनी है वक् वक् टांके लाने वो आप सोहने सोहने शेड लगा सकते हैं रंगदार शेड लगा सकते डिजाइन जेड़ा भी शेडो वर्क दिखाया जाता है वह रंगदार धागे नाल बनाया जाता है उन्हें नाल की है जेड़े सीधे साइड तो अपन दिखाई दी है वह बहुत सोहना लगता है उभर के नजर आता है लाइट कपड़े के उ जो रंगदार कंट्रास्ट उगती है ये कढ़ाई कपड़े के पुठे पासे की जाती है पुठे पासे की जाती है तो सीधे पासे अपन की दिखाई दिता है परछाई दिखाई दी है डिजाइन के सीधे पासे अपन सिर्फ दिखाई देनगियां दो लाइन वह कादियां दिखाई देनगियां बैक स्टिच सीधे पासे सिर्फ अपन दो लाइन दिखा दिखाई दी है वह होंगे बैक स्टिच द आ देखो शैडो वर्क की पिक्चर इन्हे सिर्फ हैरिंग बोन की थानू परछाई दिखाई दे रही है ठीक है उपर सिर्फ अपन लाइन दो लाइन दिखाई दे रही है बैक स्टिच द शैडो का काम है जरा भारत लंबे समय तो प्रसिद्ध है ये जी कढ़ाई है ये अपनी इंडिया की जी लखनऊ चिकनकारी है ना चिकनकारी वर्क ओंदी तकनीकों विचो एक तकनीक है ये एक टैक्नीक है चिकन दी कढ़ाई जुड़िया तकनीकों विचो ये एक है ये क्वेश्चन भी आ सकता थानू ठीक है लखनऊ की चिकनकारी तो यह प्रोत्साहित हुई है उनकी तकनीकों विचो एक तकनीक है देखो शैडो वर्क नू बनाने लई मैं थोड़ी पिक्चर दिखाई है पहली विच मैं हैरिंग बोन पाया कपड़े के पुठे साइड से दूजी साइड से मैं बैक स्टिच पिंक कलर के धागे जो तुम दिखाई दे रही है दो लाइन बैक स्टिच भी दिखाई दे रही है उनकी बैक साइड भी शो की हैरिंग बोन यह अपना शैडो वर्क हुण शैडो वर्क लई लोड़ींदा समान की चाहिए अपना क्वेश्चन अक्सर पेपर दे विच आंदा है शैडो वर्क लई कपड़ा केड़ा यूज किया जाता है शैडो वर्क लई आपां ट्रांसपेरेंट कपड़े की पारदर्शक कपड़े का प्रयोग करते हैं जिंदे चो शैडो दिखाई दी जाए हैरिंग बोन स्टिच नाल जिहड़ा करदे आ उहदी शैडो दिखाई दी जाए पतला कपड़ा आप कोई भी लै सकते हैं आरकंडी यूज कर सकते हो तुसीं मेन जिहड़ा आरकंडी ते मशहूर है काम आरगंडी लै सकते हो वॉयल लै सकते हो ठीक है पतला कपड़ा आप कोई भी लै सकते हैं शीर थिंक वॉयल कॉटन ऑर्गेंजा अजकल तो बहुत टाइप्स मिल रही है पतले कपड़े दी इन्हां विचों कोई भी एक कपड़ा लै सकते हैं हुण इहदे लई आपां नूं एंकर दे गुच्छियां दी भी लोड़ पऊगी कढ़ाई का हूप भी चाहिए है ठीक है जिन्हों आप फ्रेम कहने तो सूई भी चाहिए है सूई आप लंबे लके वाली लैनी है लंबी सूई लैनी है जिंदा नका जिहड़ा धागा पाउण वाला वह लंबा हो डिजाइन करने लिए अपन ट्रेस पेपर की भी लोड़ है हुण एक फैब्रिक कलम की होंगे फैब्रिक से जेड़ा पेन ईजीली चल सके वो चाहिए है वह क्यों चाहिए उसकी आप हुण गल करांगे हुण आपू जेड़ा कलम क्यों चाहिए है क्योंकि जेड़ा सीधा कपड़ा बहुत ज्यादा पतला होंगे इन्हें च जेड़ा आप ट्रेसिंग मैथड लैने वह डायरैक्ट ट्रेसिंग मैथड यूज करते हैं शैडो वर्क बनाने लई केड़ा ट्रेसिंग मैथड यूज किया जाता है डायरैक्ट मैथड केड़ा होंदा है डायरैक्ट मैथड दे विच आपां की कहंदे आ कपड़े दे नीचे ट्रेस रख के कपड़े उपर रखते हैं कपड़ा पतला होंदा खिसकू इस करके आपां साइड ते टेप दा प्रयोग कर सकते हैं ताकि कपड़ा अपना हिलेगा फिर वो जिहड़ा पेन सी जिहड़ा मैं फैब्रिक कलम कही सी पेन दे नाल आपां डायरैक्ट ही ट्रेस कर लें डिजाइन तुहाडा ट्रेस हो जूगा उस तो बाद तुसीं इहदे ते वर्क कर थ्रैड आप कोई भी यूज कर सकते हैं कॉटन थ्रैड का प्रयोग किया जाता है ठीक है पर अजकल जो है ज्यादा वैसे सोने कॉटन के थ्रैड ही लगते हैं एंकर दी गुच्छियां ही पर इनू कई जने है रेशमी रीलों नाल भी कढ़ लैंदे इहदे लई हुण कपड़ा केड़ा यूज करना है पतला कपड़ा यूज करना है थिन शीयर ठीक है ते पारदर्शक ट्रांसपेरेंट कपड़े का प्रयोग किया जाता है ये अक्सर क्वेश्चन बहुत रिपीट होंगे कि शैडो वर्क लिए कपड़ा केड़ा यूज किया जाता है तो तुहानू पता होना चाहिए यह काम है जिहड़ा पतले कपड़े ते हुंदा ट्रांसपेरेंट कपड़े ते हुंदा पारदर्शक कपड़े ते हुंदा ये सी अपना शैडो वर्क हुण मैं इन्हां जिहड़े उपर मैं तुहानू तीन टॉपिक कराए है इहदे विच क्वेश्चन केड़े तुहानू बन सकदे है वह थोड़े जे इंपोर्टेंट क्वेश्चन बारे तुहाडे नाल गल करांगी ठीक है पहला क्वेश्चन जिवें हैगा विच टाइप ऑफ स्टिच इज यूज फॉर कट वर्क कट वर्क लई केड़े टांके दा प्रयोग किया जाता है सबनू पता है नहीं पता तो पता लग जूगा केड़ा टांका कट वर्क लई यूज किया है बटन होल राइट आंसर इज बी बटन होल स्टिच अगे क्वेश्चन है विच स्टिच इज स्टिच्ड फर्स्ट इन कट वर्क दे विच सब तो पहला टांका केड़ा लिता जाता है मैं थोनू समझाया
ਜੇ ਤਾਂ ਉੱਥੇ ਕੁਐਸਚਨ ਸਿੱਧਾ ਹੀ ਆ ਜਾਂਦਾ ਹੈ ਨਾ ਵਿਚ ਸਟਿਚਸ ਯੂਜ਼ਡ ਇਨ ਕਟ ਵਰਕ, ਫਿਰ ਤਾਂ ਆਪਾਂ ਬਟਨ ਹੋਲ ਕਰਾਂਗੇ, ਪਰ ਇੱਥੇ ਆਪਾਂ ਨੂੰ ਪੁੱਛਿਆ ਵਿਚ ਸਟਿਚਸ ਸਟਿਚ ਫਸਟ ਇਨ ਕਟ ਵਰਕ, ਕਟ ਵਰਕ ਚ ਫਸਟ ਸਟਿਚ ਕਿਹੜਾ ਲਿੱਤਾ ਜਾਂਦਾ ਹੈ, ਉਹ ਕਿਹੜਾ ਹੈ, ਚੇਨ ਸਟਿਚ। ਹੁਣ ਨੈਕਸਟ ਕੁਐਸਚਨ ਹੈ ਵਿਚ ਟਾਈਪ ਆਫ ਥਰੈਡ ਇਜ਼ ਯੂਜ਼ਡ ਫੋਰ ਕਟ ਵਰਕ, ਕੱਟ ਵਰਕ ਦੇ ਲਈ ਆਪਾਂ ਨੂੰ ਧਾਗਾ ਕਿਹੜਾ ਯੂਜ ਕਰਨਾ ਹੈ, ਥਰੈਡ ਕਿਹੜਾ ਯੂਜ ਕੀਤਾ ਜਾਂਦਾ ਹੈ, ਕਿਹੜਾ ਥਰੈਡ ਯੂਜ ਕੀਤਾ ਜਾਂਦਾ ਹੈ, ਮੈਂ ਪੜ੍ਹਾਇਆ ਤੁਹਾਨੂੰ ਹੁਣੇ ਕੱਟ ਵਰਕ ਲਈ ਕਿਹੜਾ ਥਰੈਡ ਯੂਜ ਕੀਤਾ ਜਾਂਦਾ ਹੈ, ਪਰਲ ਥਰੈਡ। ਹੁਣ ਮੈਂ ਫੇਰ ਦੱਸ ਦਿੰਦੀ ਹਾਂ ਪਰਲ ਥਰੈਡ ਕਿਹੜਾ ਹੁੰਦੀ ਹੈ, ਜਿਹੜੇ ਐਂਕਰ ਦੀਆਂ ਗੁੱਛੀਆਂ ਐਂਕਰ ਦੇ ਗੋਲੇ ਹੈ ਇਹਨਾਂ ਨੂੰ ਹੀ ਪਰਲ ਥਰੈਡ ਕਿਹਾ ਜਾਂਦਾ ਹੈ, ਇਹਨਾਂ ਨੂੰ ਹੀ ਪਰਲ ਥਰੈਡ ਕਿਹਾ ਜਾਂਦਾ ਹੈ, ਠੀਕ ਹੈ। ਹੁਣ ਨੈਕਸਟ ਕੁਐਸਚਨ ਹੈ ਆਪਣਾ, ਵਿਚ ਪਲੇਸ ਇਜ਼ ਆਊਟਲਾਈਨ ਟੂ ਡਿਜ਼ਾਈਨ ਟੂ ਕੱਟ ਵਰਕ, ਵਿਚ ਪਲੇਸ ਇਜ਼ ਆਊਟਲਾਈਨ, ਆਊਟਲਾਈਨ ਦੀ ਜਗ੍ਹਾ ਡਿਜ਼ਾਈਨ ਦੇ ਵਿੱਚ ਕਿਹੜੀ ਹੁੰਦੀ ਹੈ, ਕੱਟਣ ਲਈ, ਕਿੱਥੇ ਆਪਾਂ ਕੱਟ ਵਰਕ ਨੂੰ ਕੱਟਦੇ ਹਾਂ, ਇਨ ਦਾ ਬਟਨ ਹੋਲ ਸਟਿਚ, ਬਟਨ ਹੋਲ ਸਟਿਚ ਦੇ ਵਿੱਚ ਕੱਟ ਪਾਉਂਦੇ ਹਾਂ ਆਪਾਂ, ਪਹਿਲਾਂ ਬਟਨ ਹੋਲ ਕਰਦੇ ਹਾਂ ਨਾ, ਮੈਂ ਤੁਹਾਨੂੰ ਦੱਸਿਆ ਸੀ ਬਟਨ ਹੋਲ ਦਾ ਮੂੰਹ ਕਿੱਥੇ ਕਰਨਾ ਹੈ, ਜਿੱਥੇ ਆਪਾਂ ਕੱਟ ਬਣਾਉਣਾ ਹੈ, ਤੇ ਫਿਰ ਕਿੱਥੇ ਪਲੇਸ ਕੀਤਾ ਜਾਂਦਾ ਇਹ ਕੱਟ ਨੂੰ, ਬਟਨ ਹੋਲ ਸਟਿਚ ਦੇ ਵਿੱਚ ਪਲੇਸ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ ਹੈ ਆਪਣਾ, ਵਿਚ ਟਾਈਪ ਆਫ ਨੀਡਲ ਇਜ ਯੂਜ਼ਡ ਫੋਰ ਕੱਟ ਵਰਕ, ਕੱਟ ਵਰਕ ਦੇ ਲਈ ਕਿਹੜੀ ਸੂਈ ਦਾ ਪ੍ਰਯੋਗ ਕੀਤਾ ਜਾਂਦਾ ਹੈ, ਓਵਲ ਨੀਡਲ, ਰਾਊਂਡ ਨੀਡਲ, ਸ਼ਾਰਪ ਨੀਡਲ, ਟਪੈਸਟਰੀ ਨੀਡਲ, ਤੇ ਆਪਾਂ ਇਹਦੇ ਵਿੱਚ ਕੱਟ ਵਰਕ ਲਈ ਕਿਹੜੀ ਸੂਈ ਯੂਜ ਕਰਦੇ ਹਾਂ, ਓਵਲ ਨੀਡਲ, ਓਵਲ ਮਤਲਬ ਅੰਡਾਕਾਰ ਨੀਡਲ, ਠੀਕ ਹੈ, ਅੰਡਾਕਾਰ ਨੀਡਲ ਦੀ ਆਪਾਂ ਇਹਦੇ ਕੱਟ ਵਰਕ ਲਈ ਸੂਈ ਦਾ ਪ੍ਰਯੋਗ ਕਰਦੇ। ਹੁਣ ਆਪਣਾ ਨੈਕਸਟ ਕੁਐਸਚਨ ਹੈ, ਵਟ ਇਜ਼ ਟੂ ਬੀ ਕੰਸੀਡਰਡ ਵਾਈਲ ਚੂਜ਼ਿੰਗ ਦਾ ਡਿਜ਼ਾਈਨ ਇਨ ਕੱਟ ਵਰਕ, ਵਟ ਇਜ਼ ਟੂ ਬੀ ਕੰਸੀਡਰ ਵਾਈਲ ਚੂਜ਼ਿੰਗ ਦਾ ਡਿਜ਼ਾਈਨ ਇਨ ਕੱਟ ਵਰਕ, ਕੱਟ ਵਰਕ ਚੂਜ਼ ਕਰਨ ਲਈ ਆਪਾਂ ਕੀ ਦੇਖਾਂਗੇ, ਕੀ ਕੰਸੀਡਰ ਕਰਾਂਗੇ, ਕੀ ਚੂਜ਼ ਕਰਾਂਗੇ, ਕੱਟ ਹੀ ਦੇਖਾਂਗੇ ਨਾ, ਟੂ ਬੀ ਕੱਟ ਅਵੇ, ਵੀ ਕੱਟ ਹੀ ਪੈਂਦਾ ਕਿੱਥੇ ਹੈ, ਇੰਬਰਾਇਡਰੀ ਕਢਾਈ ਨਹੀਂ ਦੇਖਾਂਗੇ, ਡਰਾਇੰਗ ਨਹੀਂ ਦੇਖਾਂਗੇ, ਸਟਿਚਿੰਗ ਨਹੀਂ ਦੇਖਾਂਗੇ, ਕੱਟ ਦੇਖਾਂਗੇ, ਟੂ ਬੀ ਕੱਟ ਅਵੇ। ਹੁਣ ਨੈਕਸਟ ਕੁਐਸਚਨ ਹੈ ਆਪਣਾ, ਵਿਚ ਟਾਈਪ ਆਫ ਥਰੈਡ ਇਜ਼ ਯੂਜ਼ਡ ਫੋਰ ਸਵਿਸ ਵਰਕ, ਸਵਿਸ ਵਰਕ ਵਿੱਚ ਕਿਹੜੇ ਧਾਗੇ ਦਾ ਪ੍ਰਯੋਗ ਕੀਤਾ ਜਾਂਦਾ ਹੈ, ਸਵਿਸ ਵਰਕ ਲਈ ਕਿਹੜਾ ਧਾਗਾ ਪ੍ਰਯੋਗ ਕੀਤਾ ਜਾਂਦਾ ਹੈ, ਕੋਟਨ ਥਰੈਡ, ਸਿਲਕ ਥਰੈਡ, ਜ਼ਰੀ ਥਰੈਡ, ਪਰਲ ਥਰੈਡ, ਤੇ ਰਾਈਟ ਆਨਸਰ ਕੀ ਹੈ, ਕੋਟਨ ਥਰੈਡ, ਸਵਿਸ ਵਰਕ ਲਈ ਕੋਟਨ ਥਰੈਡ ਦਾ ਪ੍ਰਯੋਗ ਕਰਦੇ ਹਾਂ, ਕੋਟਨ ਦਾ ਹੀ ਕੱਪੜਾ ਹੁੰਦਾ ਤੇ ਕੋਟਨ ਦਾ ਹੀ ਥਰੈਡ ਯੂਜ ਕਰਦੇ ਹਾਂ ਆਪਾਂ, ਉਹ ਦੇਖਣ ਨੂੰ ਵੀ ਸੋਹਣਾ ਲੱਗਦਾ ਨਾ, ਸਵਿਸ ਵਰਕ ਵਿੱਚ ਕੋਟਨ ਦਾ ਕੱਪੜਾ ਤੇ ਕੋਟਨ ਦਾ ਹੀ ਕੰਮ ਕੀਤਾ ਹੋਵੇ। ਹੁਣ ਨੈਕਸਟ ਐਮਸੀਕਿਊਜ਼ ਤੁਹਾਨੂੰ ਆ ਸਕਦਾ ਹੈ, ਕੁਐਸਚਨ ਆ ਸਕਦਾ ਹੈ, ਵਿਚ ਇੰਬਰਾਇਡਰੀ ਇਜ਼ ਕਾਲਡ ਵਾਈਟ ਇੰਬਰਾਇਡਰੀ, ਵਾਈਟ ਇੰਬਰਾਇਡਰੀ ਕਿਹਨੂੰ ਕਿਹਾ ਜਾਂਦਾ ਹੈ, ਕਿਹੜੀ ਕਢਾਈ ਨੂੰ ਕਿਹਾ ਜਾਂਦਾ ਹੈ, ਕਾਂਥਾ ਵਰਕ, ਸਵਿਸ ਵਰਕ, ਕਸੂਤੀ ਵਰਕ ਤੇ ਚੰਬਾ ਵਰਕ, ਇਹਦੇ ਵਿੱਚੋਂ ਵਾਈਟ ਕਢਾਈ ਕਿਹਨੂੰ ਕਿਹਾ ਜਾਂਦਾ ਹੈ, ਸਵਿਸ ਵਰਕ, ਮੈਂ ਦੱਸਿਆ ਸੀ ਨਾ ਸਵਿਸ ਵਰਕ ਜਿਹੜਾ ਆਪਾਂ ਇਹਦੇ ਲਈ ਜਿਹੜਾ ਕੱਪੜਾ ਹੈਗਾ ਵਾਈਟ ਕੱਪੜੇ ਦੀ ਚੋਣ ਕਰਦੇ ਆ, ਤੇ ਵਾਈਟ ਹੀ ਜ਼ਿਆਦਾ ਥਰੈਡ ਦਾ ਪ੍ਰਯੋਗ ਕੀਤਾ ਜਾਂਦਾ, ਟੱਚ ਜ਼ਿਆਦਾ ਜਿਹੜਾ ਉਹ ਵਾਈਟ ਕਲਰ ਦਾ ਦਿੱਤਾ ਜਾਂਦਾ। ਹਾਂਜੀ, ਨੈਕਸਟ ਕੁਐਸਚਨ ਹੈ, ਵਿਚ ਟਾਈਪ ਆਫ ਸਟਿਚ ਇਜ਼ ਯੂਜ਼ਡ ਫੋਰ ਸਵਿਸ ਵਰਕ, ਸਵਿਸ ਵਰਕ ਨੂੰ ਕਰਨ ਲਈ ਆਪਾਂ ਕਿਹੜੇ ਟਾਈਪ ਦਾ ਸਟਿਚ ਯੂਜ ਕਰਦੇ ਹਾਂ, ਕਿਹੜਾ ਆਪਾਂ ਟਾਂਕੇ ਦਾ ਪ੍ਰਯੋਗ ਕਰਦੇ ਹਾਂ, ਫਲਾਈ ਸਟਿਚ, ਬੈਕ ਸਟਿਚ, ਸਾਟਨ ਸਟਿਚ, ਕਰੋਸ ਸਟਿਚ, ਤੇ ਸਵਿਸ ਵਰਕ ਨੂੰ ਬਣਾਉਣ ਲਈ ਆਪਾਂ ਕਿਹੜਾ ਟਾਂਕੇ ਦਾ ਪ੍ਰਯੋਗ ਕਰਦੇ ਹਾਂ, ਸਾਟਨ ਸਟਿਚ ਦਾ, ਸਾਟਨ ਸਟਿਚ ਦਾ ਹੀ ਕਰਦੇ ਨਾ, ਨਿੱਕੇ ਨਿੱਕੇ ਜਿਹੜੇ ਆਪਾਂ ਜੋ ਵੀ ਆਪਾਂ ਚੈੱਕ ਬਣਾਉਂਦੇ ਹਾਂ, ਕਰੋਸ ਬਣਾਉਂਦੇ ਹਾਂ, ਉਹ ਸਾਟਨ ਦਾ ਹੀ ਇੱਕ ਟਾਂਕਾ ਆਪਾਂ ਨਾਲ ਉਹਨੂੰ ਰੂਪ ਦਿੰਦੇ ਹਾਂ ਡਿਜ਼ਾਇਨ ਦਾ, ਤੇ ਸਵਿਸ ਵਰਕ ਲਈ ਕਿਹੜਾ ਟਾਂਕਾ ਪ੍ਰਯੋਗ ਕੀਤਾ ਜਾਂਦਾ ਹੈ, ਸਾਟਨ ਸਟਿਚ। ਨੈਕਸਟ ਕੁਐਸਚਨ ਹੈ ਆਪਣਾ, ਵਿਚ ਟਾਈਪ ਆਫ ਫੈਬਰਿਕ ਇਜ਼ ਸੂਟੇਬਲ ਫੋਰ ਸਵਿਸ ਵਰਕ, ਸਵਿਸ ਵਰਕ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਜਿਹੜਾ ਕੱਪੜਾ ਫੈਬਰਿਕ ਹੈ ਸੂਟੇਬਲ ਹੈ, ਕੇਸਮਿੰਟ, ਚੀਰ, ਕੈਂਬਰਿਕ, ਠੀਕ ਹੈ, ਕਾਰਡਰੋਏ, ਆਪਾਂ ਕਿਹੜਾ ਯੂਜ ਕਰਦੇ ਹੈ, ਕੈਂਬਰਿਕ, ਇਹ ਕੁਐਸਚਨ ਤੁਹਾਨੂੰ ਆ ਸਕਦਾ ਹੈ, ਸਵਿਸ ਵਰਕ ਲਈ ਆਪਾਂ ਕਿਹੜਾ ਫੈਬਰਿਕ ਯੂਜ ਕਰਦੇ ਹਾਂ, ਵਿਚ ਟਾਈਪ ਆਫ ਫੈਬਰਿਕ ਇਜ਼ ਸੂਟੇਬਲ ਫੋਰ ਸਵਿਸ ਵਰਕ, ਤੇ ਆਨਸਰ ਕੀ ਹੈ, ਕੈਂਬਰਿਕ। ਹਾਂਜੀ, ਨੈਕਸਟ ਕੁਐਸਚਨ ਇਜ਼, ਵਟ ਟਾਈਪ ਆਫ ਨੀਡਲ ਕੈਨ ਬੀ ਯੂਜ਼ਡ ਫੋਰ ਸਵਿਸ ਵਰਕ, ਹੁਣ ਸਵਿਸ ਵਰਕ ਦੇ ਲਈ ਆਪਾਂ ਕਿਹੜੀ ਸੂਈ ਦਾ ਪ੍ਰਯੋਗ ਕਰਨਾ ਹੈ, ਕਿਸ ਕਿਸਮ ਦੀ ਸੂਈ ਦਾ ਪ੍ਰਯੋਗ ਕਰਨਾ ਹੈ, ਕਰਿਊਲ, ਸ਼ਾਰਪ, ਓਵਲ, ਟਪੈਸਟਰੀ, ਸਵਿਸ ਵਰਕ ਲਈ ਕਿਹੜੀ ਸੂਈ ਆਪਾਂ ਕਿਹਾ ਸੀ ਲੈਣੀ ਹੈ, ਸ਼ਾਰਪ ਨੀਡਲ, ਕਿਹੜੀ ਨੀਡਲ ਦਾ ਪ੍ਰਯੋਗ ਕਰਨਾ ਹੈ, ਸ਼ਾਰਪ ਨੀਡਲ, ਤਿੱਖੀ ਸੂਈ ਦਾ ਪ੍ਰਯੋਗ ਕਰਨਾ ਹੈ। ਨੈਕਸਟ ਕੁਐਸਚਨ ਹੈ ਆਪਣਾ,
What is known as broidery enchilies? Broidery anglais de vich kede naam nal jane jande? What is known as broidery anglais? Cut work, shadow work, assisi work, te Swiss work. Answer ki hai kedi kadai nu broidery anglais kiya jande? Swiss work. ठीक है ਤੁਸੀਂ ਹੁਣ ਕਹੋਗੇ ਇਹਦੇ ਸੋਚੋਗੇ ਕਨਫਿਊਜ਼ ਨਹੀਂ ਹੋਣਾ ਵੀ ਇਹਦੇ ਚ ਕੱਟ ਵਰਕ ਦੀ ਵੀ ਆਪਸ਼ਨ ਹੈ ਕੱਟ ਵਰਕ ਤਾਂ ਜਿਹੜਾ ਬ੍ਰੋਡਰੀ ਇੰਗਲਿਸ਼ ਕੱਟ ਵਰਕ ਤਾਂ ਕਿਸਮ ਹੈ ਇੱਕ ਕੱਟ ਵਰਕ ਦੀ ਪਰ ਜਿਹੜੀ ਕਢਾਈ ਬ੍ਰੋਡਰੀ ਇੰਗਲਿਸ਼ ਨਾਮ ਨਾਲ ਜਾਣੀ ਜਾਂਦੀ ਹੈ ਉਹ ਕਿਹੜੀ ਹੈ ਸਵਿਸ ਵਰਕ ਹੈ ਇਹ ਨੋਟ ਕਰ ਲਿਓ ਤੁਸੀਂ ਬ੍ਰੋਡਰੀ ਇੰਗਲਿਸ਼ ਜਿਹੜੀ ਹੈਗੀ ਹੈ ਕਢਾਈ ਸਵਿਸ ਵਰਕ ਜਿਹੜਾ ਹੈਗਾ ਉਹ ਉਸ ਕਢਾਈ ਨਾਲ ਨਾਮ ਨਾਲ ਜਾਣਿਆ ਜਾਂਦਾ ਹੈ ਪਰ ਜਿਹੜਾ ਕੱਟ ਵਰਕ ਹੈ ਉਹ ਬ੍ਰੋਡਰੀ ਇੰਗਲਿਸ਼ ਦੀ ਇੱਕ ਕਿਸਮ ਹੈ ठीक है हाँ जी नेक्स्ट क्वेश्चन अपना है व्हाट इज द मटेरियल यूज्ड फॉर पंचिंग होल फॉर स्विस वर्क स्विस वर्क दे विच पंच करन लई होल नु पंच करन लई केड़ा मटेरियल यूज किया जाता है या केड़ा टूल यूज किया जाता है दोनों आ सकते हैं मटेरियल यूज भी पूछ सकते हैं ते टूल यूज भी पूछ सकते हैं कि व्हाट इज द टूल यूज्ड फॉर पंचिंग होल फॉर स्विस वर्क तो केड़ा सी स्टेलेटो देखो ऑप्शन है ट्रिमर सीजर थ्रेडर स्टिलेटो ते आंसर की है स्टिलेटो किंदा प्रयोग कर दिया अपन स्टिलेटो का हुन नेक्स्ट क्वेश्चन अपना है व्हिच एम्ब्रॉयडरी इज कॉल्ड व्हाइट एम्ब्रॉयडरी केड़ी कढ़ाई नु व्हाइट एम्ब्रॉयडरी चिट्टी कढ़ाई दे नाम नाल जानिया जांदा है हुन अपने ऑप्शन की है कांथा वर्क स्विस वर्क कसूती वर्क चंबा वर्क केड़ी कढ़ाई नु जानिया जांदा है व्हाइट वर्क व्हाइट कढ़ाई दे नाम नाल स्विस वर्क नु स्विस वर्क ते आपा चिट्टा धागा यूज करदे ते चिट्टा ही ज्यादा फैब्रिक लिता जांदा है जे चेकदार कपड़ा भी लिता जांदा है तो उंदे विच वाइट टच जरूर हुंदा है थैंक यू ए सीगे मेरे क्वेश्चन कट वर्क स्विस वर्क ते शैडो वर्क दे विचों लिते सी मैं थोड़े जे क्वेश्चन लिते है ठीक है जो बुक्स दे विच क्वेश्चन सी ओ मैं नहीं लिते क्योंकि ओ मटेरियल सब कोल है ते कल मेरा जेड़ा लेक्चर होएगा वो एमसीक्यू से ही है सारे एमसीक्यू सारे इंपॉर्टेंट क्वेश्चन मैं उन्दे विच सारे डिस्क्राइब करांगी ते जे हुन किसे दा कोई क्वेश्चन है तो वो मेरे नाल शेयर कर सकदे जे कुछ ने कुछ पूछना है तो मेरे को पूछ सकदे हो हेलो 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 गुड आफ्टरनून मैम मेनू लिंक कर देना ता जो मेरे बच्चे भी क्लास अटेंड कर सकन और मैं खुद भी कर सकता हां जी जरूर मैम कल मैं सारे इंपॉर्टेंट क्वेश्चन दसांगी अपने लेक्चर दे विच सारे एमसीक्यूज होंगे ठीक है ते मैम जरूर लिंक भेज देना ठीक है जरूर मैम हां जी ਤੁਹਾਡਾ ਲੈਕਚਰ ਸੁਣ ਕੇ ਬਹੁਤ ਗੁੱਡ ਫੀਲ ਹੁੰਦਾ ਹੈ ਔਰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਥੈਂਕ ਯੂ ਮੈਮ ਥੈਂਕ ਯੂ ਵੈਲਕਮ हां जी ਕਿਸੇ ਦਾ ਕੋਈ ਇਸ ਐਮਬ੍ਰੋਇਡਰੀ ਨਾਲ ਲਿੰਕਡ ਕੋਈ ਕੁਐਸਚਨ ਹੈ ਤਾਂ ਪੁੱਛ ਸਕਦੀ ਹੈ हेलो हेलो गुड आफ्टरनून मैम गुड आफ्टरनून मैम एक्चुअली जो आपने मेंशन किया था कि इसमें हम ब्रिज डस्क कुछ बोला था ना बार एक बार वो रिपीट कर दो कि आप जो यूज करते हैं क्या चीज मैम प्लीज रिपीट द क्वेश्चन मैम इसमें आपने यूज किया था ना कि जो हम कठुआ करते हैं उसमें हम ब्रिज और बार यूज करते हैं हां जी हां जी ब्रिज बार और डसा ਪੰਜਾਬੀ ਚ ਆਪਾਂ ਕਹਿੰਦੇ ਡਸਾਂ ਹਾਂਜੀ ਮੈਮ ਹਾਂਜੀ ਕੁਐਸਚਨ ਚ ਵੀ ਆ ਸਕਦਾ ਤੁਹਾਨੂੰ ਉਹਦੇ ਵਿੱਚ ਬ੍ਰਿਜ ਵੀ ਕਹਿੰਦੇ ਇਹਨੂੰ ਬਾਰ ਵੀ ਕਹਿੰਦੇ ਐ ਤੇ ਰਜੇ ਡਸਾਂ ਬਣਾਈਆਂ ਜਾਂਦੀਆਂ ਉਹ ਲੰਬੀਆਂ ਜਿਹੜੀਆਂ ਉਹਨੂੰ ਬਾਰ ਵੀ ਕਹਿੰਦੇ ਤੇ ਡਸਾਂ ਵੀ ਕਹਿੰਦੇ ਐ ਮੈਮ ਇਹ ਜੋ ਹਮਨੇ 6 ਟਾਈਪਸ ਕੀ ਕਟਵਰਕ ਪੜਾ ਇਸਮੇ ਸਾਰੋਂ ਮੇ ਯੂਜ਼ ਹੋਤਾ ਹੈ ਕਿ ਕੋਈ ਐਸੀ ਹੈ ਜਿਸਮੇ ਇਹ ਨਹੀਂ ਯੂਜ਼ ਹੋਤਾ ਹੈ नहीं ये सारों में यूज नहीं होता ये बेसिकली यूज हम कब करते हैं जब जो डिजाइन बहुत ज्यादा खुला होता है ठीक है जेड़ा डिजाइन बहुत ज्यादा खुला हुंदा है ओनू भरन लई डसा दा प्रयोग कीता जांदा है तो मैम जो 6 हमने पढ़ी इसमें कौन सी वाली टाइप है जिसमें ये पर्टिकुलरली नहीं यूज होता ये साधारण कट वर्क में कम यूज होता है जो ज्यादा यूज इसका होता है वो होता है ओपन कट वर्क में
ओपन कटवर्क में सारा ही ये डसों से बनता है, सारा ब्रिजों से बनता है, क्योंकि इसमें जो डिजाइन की लुक आती है वो मकड़ी के जाल के जैसे लगता है, फिशेस के फिन के तरह लगता है, तो इसके ज्यादा यूज होता है जो ये ओपन कटवर्क में होता है। ओके थैंक यू मैम। मैम एक क्वेश्चन और है, जो आपने क्वेश्चन नंबर 11 डिस्कस किया था कि स्विस वर्क में कौन सी नीडल यूज होती है, तो मैम उसमें जो क्रूअल और शार्प में क्या डिफरेंस है, लाइक क्रूअल भी शार्प ही नहीं होती, मतलब एक बार मुझे उसका थोड़ा क्लैरिटी कर दीजिए। शार्प होती इसका ना, शार्प वाली सुई आगे से तीखी होएगी और इसका जो पीछे धागा जिसमें डालते हैं ना उसका नका भी थोड़ा सा बड़ा होता है। ओके एंड क्रूअल में? क्रूअल जो शार्प नीडल है वो ज्यादा तीखी होती है, क्रूअल में ये नीडल ज्यादा तीखी नहीं होती। ओके मैम एंड मैम ये जो लास्ट वाली है टेपस्ट्री, टेपेस्ट्री सुई, इसका प्रयोग ज्यादा हम करते हैं उसपे जो होता है जाली केसमेंट। ओके नेटवर्क में? यस। ओके ओके थैंक यू सो मच मैम, थैंक यू, मोस्ट वेलकम। हाँ जी और किसी का कोई क्वेश्चन है? हेलो हेलो, हाँ जी सत श्री अकाल मैम। सत श्री अकाल जी। हाँ मैं दिलजिंदर बोलती पई हां जंडियाला गुरु तो। हां जी मैम मैं पूछना सी कि जेड़ा आपा स्विस वर्क करदे हां ओदे विच आपा जे डबल क्रॉस स्टिच दा यूज करदे हां, तुसी बोलिया कि आपा ओदे च साटन करदे हां, ते मेनू थोड़ा समझ नहीं आया उस चीज दा। एंदे च ज्यादा टांगा दा साटन नहीं लेने है ना, क्रॉस स्टिच जेड़ा आपा बनाने ओ भी तो साटन दा ही सिंगल सिंगल टांगा हुंदा है। नहीं जमे आपा ओदे विच, हां जी साटन दे क्रॉस नहीं लेने। ठीक ठीक रेणुका जी कुछ बोलना चाह रहे हैं? अपने आप नु म्यूट करके तुसी बोल सकते हो। हां जी मैम गुड आफ्टरनून। Good afternoon. मैम तुहाडा लेक्चर अज दा बहुत वधिया सीगा, जिहड़ा एमसीक्यू क्वेश्चन तुसी पाए है ना अज लेक्चर विच, ए वेख के मैनू मतलब इन्ना एक्साइटमेंट होया ना कि भी हां सानू कुछ नॉलेज फिर मिलन नू अज सीखन नू मिल रही है। तुहाडा तुहाडा बहुत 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 थैंक यू जी। तुहाडे जिहड़ा क्वेश्चन नू तुसी आंसर दिंदे हो ना हर क्वेश्चन नू, बच्चे जो पुछ रहे आ असीं पुछ रहे आ तुहाडे तों, मैनू बहुत वधिया लगा। जिवें हुण हुण इक कुड़ी ने पुछिया सीगा के टांकियां बारे पुछया, सुइयां बारे पुछया, मैं भी उही पुछना सी क्वेश्चन ते मैनूं बहुत वधिया लगा कि तुसी सारे रिप्लाई कीते। थैंक यू मैम, मेरे ख्याल च तुसी हर लेक्चर मेरा सुनदे हो ते हर वारी ही क्वेश्चन मेरे तो जरूर ही पुछदे हो। थैंक यू। हां जी हां जी मैम, थैंक यू जी, थैंक यू। हां जी होर कोई किसी दा क्वेश्चन है तो पूछ सकदे हो। हेलो मैम। हां जी। हेलो शिल्पी जी, गुड आफ्टरनून। गुड आफ्टरनून जी। मैम ITI ਤੋਂ ਧਰਮਗੁਰ ਤੋਂ ਬੋਲਦੀ ਹਾਂ। ਹਾਂਜੀ ਹਾਂਜੀ ਮੈਮ। ਮੈਮ ਮੈਂ ਪੁੱਛਣਾ ਸੀ ਜਿਹੜੇ MCQ ਤੁਸੀਂ ਕੁਐਸਚਨ ਦੱਸੇ ਸੀਗੇ ਉਹ ਮੇਰੇ ਨਾ ਕੱਟ ਹੋ ਗਿਆ ਸੀ, ਮੇਰੇ 6 ਕੁਐਸਚਨ ਨਹੀਂ ਆਏਗੇ, ਮਾੜੇ ਮੈਂ ਲਿਖਣਾ ਸੀਗਾ, ਜੇ ਤੁਸੀਂ ਇੱਕ ਵਾਰੀ ਦੁਬਾਰਾ ਸਕਰੀਨ ਤੇ ਕਰ ਦਿਓ ਤੇ ਮੈਂ ਸਕਰੀਨ ਸ਼ਾਟ ਲੈਣਾ ਇੱਕ ਵਾਰੀ। ਓਕੇ ਸ਼ੋਰ। ਹਾਂਜੀ ਲਰਨ ਹੋ ਜਾਂਦੇ ਆ, ਬਹੁਤ ਵਧੀਆ ਹੈ, ਮੈਂ ਉਹਦੇ ਕੁਐਸਚਨ ਚੂਜ਼ ਕਰ ਲੈਂਦੀ ਹਾਂ। ਹਾਂਜੀ ਹਾਂਜੀ ਮੈਮ, ਮੈਂ ਇੱਕ ਮਿੰਟ ਸਕਰੀਨ ਤੋਂ ਦੁਬਾਰਾ ਤੇ ਲਿਖਾਣੀ ਹੈ। मैं बैक तो ही शुरू कर रही हूं, तुसी बैक तो ही स्क्रीनशॉट लेंदे जाओ। हां जी हां जी, 6 क्वेश्चन हैं, बाकी तो मेरे हो गए सी। ओके फर्स्ट 6 स्टार्ट करा? हां जी फर्स्ट तो लेके 6 तक। ओके डन। हां जी मैम थैंक यू, हो गया। ओके थैंक यू जी, थैंक यू वेरी मच मैम, बहुत बढ़िया लगा। हेलो हेलो। हां जी गुड आफ्टरनून शिल्पी जी। गुड आफ्टरनून जी। बहुत अच्छा प्रिपेयर कीता तुसी लेसन, बट एक मेरा छोटा सा क्वेश्चन है थे, जिमे तुसी उने डिस्क्राइब कीता कि स्विस जेड़ा वर्क है वो कैम्ब्रिक नहीं हुंदा, बट हुने तुसी फिर ए भी एक्सप्लेन कीता कि क्रॉस स्टिच, ठीक है इथे थोड़ा सा एक्सप्लेन करो क्योंकि कैम्ब्रिक कॉटन ते क्रॉस नहीं हुंदा है।
और ये दसूती वाले कपड़े ते काउंट करके असीं उत्थे स्विस कर सकते हैं। मैडम कट वर्क जेड़ा हार्डिंगर कट वर्क है हुण इहदे लई आपां लैनी जारी है इस मिनट है ठीक है इहदे लई अलग अलग कट अलग अलग कपड़ा चूज कर सकते हैं बट ये ज्यादा मेन कॉमन कपड़ा जेड़ा कैंब्रिक कॉटन दी ही टाइप है ते जे तुसी इहदे ते लिसन फर्स्ट लिसन टू मी जो आप इहदे ते क्रॉस स्टिच नाल तुसी बनाना भी है ना तो आप उहदे ते ग्राफ पेपर दी यूजिंग कर सकते हैं आहो हेलो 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 ए पॉइंट थोड़ा जा डिस्क्राइब करना क्योंकि कैंब्रिक कॉटन ते कटवर्क इज पॉसिबल बट जदों असी ए वाला करदे हां इट्स लुक लाइक सेम आ हार्डिंगर मेरी गल सुनो मैम अगर तुसी कैंब्रिक ते भी ओह वाला कटवर्क करना है ना तुसी जेड़ा कह रहे हो जाली केसमेंट वाला ओंदे लई आपा जाली केसमेंट ओ जेड़ा ग्राफ पेपर दी यूजिंग नाल आपा कर सकदे हां ਹੁਣ ਕ੍ਰੋਸ ਸਟਿਚ ਹੈ ਕ੍ਰੋਸ ਸਟਿਚ ਲਈ ਆਪਾਂ ਜ਼ਰੂਰੀ ਨਹੀਂ ਹੈ ਕਿ ਜਾਲੀ ਕੇਸਮੈਂਟ ਹੀ ਲੈਣੀ ਹੈ ਜਦੋਂ ਸੂਟਾਂ ਤੇ ਆਪਾਂ ਕ੍ਰੋਸ ਸਟਿਚ ਕਰਦੇ ਹਾਂ ਉਹਦੇ ਤੇ ਆਪਾਂ ਗ੍ਰਾਫ ਪੇਪਰ ਦੀ ਯੂਜ਼ਿੰਗ ਨਾਲ ਡਿਜ਼ਾਈਨ ਬਣਾਉਂਦੇ ਹਾਂ ਜਾਲੀ ਕੇਸਮੈਂਟ ਦੀ ਗੱਲ ਨਹੀਂ ਕਰ ਰਹੇ ਇੱਕ ਦਸੂਤੀ ਕੱਪੜਾ ਹੈ ਇਹ ਮੇਰਾ ਤੁਸੀਂ ਪੁਆਇੰਟ ਪਲੀਜ਼ ਨੋਟ ਕਰਨਾ ਇਹਦੇ ਤੇ ਦੇਖਣਾ ਇਹਦਾ ਦਸੂਤੀ ਦਾ ਜਿਹੜਾ ਕੱਪੜਾ ਹੈ ਉਹਦੇ ਤੇ ਅਸੀਂ ਉਹਦੀ ਜਿਹੜੀਆਂ ਤਾਰਾਂ ਹੈ ਫੈਬਰਿਕ ਦੀ ਉਹ ਕਾਊਂਟ ਕਰਕੇ ਉਹਦੇ ਬਾਕਸਿਸ ਬਹੁਤ ਈਜ਼ੀਲੀ ਸਾਟਨ ਵਾਲੇ ਬਣਾ ਸਕਦੇ ਹਾਂ ਤੇ ਉਹ ਬਹੁਤ ਈਜ਼ੀਲੀ ਹੁੰਦਾ ਹੈ ਕਿਉਂਕਿ ਉਹਦੀਆਂ ਮੋਸਟਲੀ ਨੈਟ ਇੰਟਰਨੈਟ ਤੇ ਜਿਹੜੀਆਂ ਇਮੇਜਸ ਪਈਆਂ ਉਹੀ ਸ਼ੋਅ ਹੁੰਦੀਆਂ ਇਟਸ ਸਾਰੀਆਂ ਕੈਂਬ੍ਰਿਕ ਦੇ ਸ਼ੋਅ ਹੋਣਗੇ ਤੁਹਾਨੂੰ ਚੈੱਕਦਾਰ ਕੱਪੜੇ ਦੇ ਸਵਿਸ ਵਰਕ ਦਿਖਾ ਸਾਰੀਆਂ ਪਿਕਚਰ ਤੁਹਾਨੂੰ ਸਵਿਸ ਵਰਕ ਦੀਆਂ ਦਿਖਣਗੀਆਂ ਹਨਾ ਥੋੜਾ ਮੈਡਮ ਮੋਟਾ ਹੈ ਜਿਹੜੀ ਤੁਸੀਂ ਕੈਂਬ੍ਰਿਕ ਬੋਲ ਰਹੇ ਹੋ ਨਾ ਕੈਂਬ੍ਰਿਕ ਇਜ਼ ਬਹੁਤ ਪਤਲਾ ਕੱਪੜਾ ਹੈ ਉਹਦੇ ਨਾਲ ਬਹੁਤ ਡਿਫਰੈਂਟ ਹੈ ਉਹ ਬੇਸਿਕਲੀ ਤੁਸੀਂ ਜਦੋਂ ਯੂਜ਼ ਕਰਦੇ ਹੋ ਨਾ ਕੈਂਬ੍ਰਿਕ ਕੱਪੜਾ ਹੀ ਇਹਦੇ ਲਈ ਕਾਟਨ ਦਾ ਆਪਾਂ ਕੱਪੜਾ ਮੈਂ ਇਹ ਵੀ ਨਾਲ ਕਿਹਾ ਕਿ ਕਾਟਨ ਦਾ ਕੱਪੜਾ ਜੇ ਇੱਥੇ ਆਪਸ਼ਨ ਕਾਟਨ ਆ ਜਾਂਦੀ ਹੈ ਤਾਂ ਆਪਾਂ ਕਾਟਨ ਦੀ ਟਿਕ ਕਰਾਂਗੇ ਬਟ ਜਦੋਂ ਇੱਥੇ ਆਪਸ਼ਨ ਕੈਂਬ੍ਰਿਕ ਦੀ ਆ ਜਾਂਦੀ ਹੈ ਕੈਂਬ੍ਰਿਕ ਕੱਪੜੇ ਦੀ ਆ ਜਾਂਦੀ ਹੈ ਤਾਂ ਉੱਥੇ ਆਪਾਂ ਕੈਂਬ੍ਰਿਕ ਨੂੰ ਹੀ ਸਿਲੈਕਟ ਕਰਾਂਗੇ ਕਿਉਂਕਿ ਇਹਦੇ ਨਾਲ ਜਾਲੀ ਕੇਸਮੈਂਟ ਮੈਂ ਕਿਤੇ ਆਪਸ਼ਨ 'ਚ ਨਹੀਂ ਦਿੱਤਾ ਹੋਇਆ ਇਹ ਕੁਐਸਚਨ ਸਾਰੇ ਉਹੀ ਹੈ ਜਿਹੜੇ ਭਾਟ ਸਕਿੱਲ ਤੇ ਮੈਂ ਇਹਨੂੰ ਡਿਸਕ੍ਰਾਈਬ ਕਰ ਰਹੀ ਹਾਂ ਬਟ ਮੇਰਾ ਹੀ ਬੱਚੇ ਪੂਰੀ ਸੀ ਹਾਂਜੀ ਹਾਂਜੀ ਜਾਲੀ ਕੇਸਮੈਂਟ ਇਜ਼ ਅ ਡਿਫਰੈਂਟ ਫੈਬਰਿਕ ਟੂ ਅ ਕੈਂਬ੍ਰਿਕ ਕਾਟਨ ਕੈਂਬ੍ਰਿਕ ਕਾਟਨ ਇਜ਼ ਅ ਵੈਰੀ ਥਿਨ ਕਲੋਥ ਬਿਕੋਜ਼ ਵੀ ਦਿਸ ਐਮਬ੍ਰਾਇਡਰੀ ਸਟਿਚ ਵਿਦਆਊਟ ਫਰੇਮ ਦੈਟਸ ਵਾਈ ਆਈ ਐਮ ਡਿਸਕਸ਼ਨ ਡੂਇੰਗ ਡਿਸਕਸ਼ਨ ਦਿਸ ਟੌਪਿਕ ਇਹ ਜ਼ਰੂਰੀ ਨਹੀਂ ਕਿ ਆਪਾਂ ਵਿਦਆਊਟ ਫਰੇਮ ਤੋਂ ਇਹਨੂੰ ਯੂਜ਼ ਕਰਦੇ ਆ ਮੈਂ ਖੁਦ ਤਿਆਰ ਕਰਵਾਨੀ ਹੈ ਸਵਿਸ ਵਰਕ ਦੇ ਮੈਂ ਫਰੇਮ ਦੇ ਉੱਪਰ ਹੀ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਜੇ ਬਿਨਾ ਫਰੇਮ ਤੋਂ ਕਰੋਗੇ ਤਾਂ ਕੱਪੜੇ 'ਚ ਖਿੱਚ ਪਊਗੀ ਚੈੱਕਦਾਰ ਆਪਾਂ ਕੱਪੜਾ ਲੈ ਸਕਦੇ ਆ ਕਾਟਨ ਦਾ ਬਟ ਜੇ ਤੁਹਾਨੂੰ ਪਾਰਟਿਕੂਲਰ ਪੇਪਰ 'ਚ ਆਪਸ਼ਨ ਕੈਂਬ੍ਰਿਕ ਦੀ ਆਉਂਦੀ ਹੈ ਤਾਂ ਰਾਈਟ ਆਨਸਰ ਇਜ਼ ਕੈਂਬ੍ਰਿਕ ਕਾਟਨ ਹੈਲੋ ਹੈਲੋ ਮੈਮ ਤੁਹਾਡੀ ਐਕਚੁਅਲੀ ਆਵਾਜ਼ ਕੱਟ ਹੋ ਰਹੀ ਹੈ ਵਿੱਚੋਂ ਹੈਲੋ ਹੈਲੋ ਗੁੱਡ ਆਫਟਰਨੂਨ ਮੈਮ ਗੁੱਡ ਆਫਟਰਨੂਨ ਮੈਮ ਮੈਂ ਸ਼ਿਖਾ ਬੋਲ ਰਹੀ ਹਾਂ ਸਟੂਡੈਂਟ ਮੈਮ ਤੁਹਾਡਾ ਅੱਜ ਦਾ ਲੈਕਚਰ ਬਹੁਤ ਵਧੀਆ ਲੱਗਿਆ ਤੇ ਜਿਹੜੇ ਤੁਸੀਂ ਅੱਜ ਕੁਐਸਚਨਸ ਪਾਏ ਸਭ ਤੋਂ ਜ਼ਿਆਦਾ ਸਾਨੂੰ ਬਹੁਤ ਹੀ ਪਲੱਸ ਪੁਆਇੰਟ ਲੱਗਿਆ ਕਿ ਤੁਸੀਂ ਇਹ ਕੁਐਸਚਨਸ ਪਾਏ ਹੈ ਸਾਡੀ ਬਹੁਤ ਹੀ ਵਧੀਆ ਤਿਆਰੀ ਹੋ ਰਹੀ ਹੈ ਇਹਦੇ ਨਾਲ ਤੇ ਤੁਹਾਨੂੰ ਇੱਕ ਰਿਕੁਐਸਟ ਵੀ ਕਰਨੀ ਸੀ ਤੁਹਾਨੂੰ ਇੱਕ ਹਾਂਜੀ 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 ਤੁਸੀਂ ਜਦੋਂ ਵੀ ਸਕਰੀਨ ਸ਼ੋ ਕਰਦੇ ਹੋ ਪਲੀਜ਼ ਸਕਰੀਨ ਨੂੰ 1-2 ਮਿੰਟ ਵੱਧ ਸ਼ੋ ਕਰ ਦਿਆ ਕਰੋ ਤਾਂ ਕਿ ਅਸੀਂ ਉਹਦੇ ਸਕਰੀਨ ਸ਼ੋਟ ਲੈ ਸਕੀਏ ਓਕੇ ਸ਼ੋਰ ਸ਼ੋਰ ਮੈਮ ਜ਼ਰੂਰ ਹਾਂਜੀ ਥੈਂਕ ਯੂ ਮੈਮ ਬਹੁਤ ਹੀ ਅੱਛਾ ਸੀ ਤੁਹਾਡਾ ਲੈਕਚਰ ਓਕੇ ਜੀ ਥੈਂਕ ਯੂ ਹਾਂਜੀ ਸਰ ਬਾਈਂਡ ਅਪ ਕਰੀਏ ਠੀਕ ਹੈ ਮੈਮ ਅਗਰ ਕਿਸੇ ਦੀ ਕੁਐਰੀ ਨਹੀਂ ਹੈ ਤਾਂ ਅਸੀਂ ਇਸ ਨੂੰ ਸੌਪ ਕਰ ਦਿੰਦੇ ਹਾਂ ਹਾਂਜੀ ਸਰ ਹੁਣ ਤਾਂ ਮੈਨੂੰ ਲੱਗਦਾ ਕਿਸੇ ਦੀ ਵੀ ਨਹੀਂ ਹੈ ਠੀਕ ਹੈ ਮੈਮ ਬਹੁਤ ਵਧੀਆ ਓਕੇ ਥੈਂਕ ਯੂ ਸਰ ਥੈਂਕ ਯੂ ਮੈਮ ਥੈਂਕ ਯੂ